पहला आदमी है, ये हमारा नुमाइंदा नहीं है। ये किसका नुमाइंदा है, किसकी तरफ से ये केस पेश कर रहा था? कादरियों की तरफ से। मैंने नहीं, उसने तरफ से मेरे अपने अल्फाज हैं और ऑडियो में सुने, सिर्फ उसने अपनी हद तक कहा, लेकिन की उसने बकवास ही है। अभी बुलाएं किसी कादरी को, वो कहेगा ये हमारा नुमाइंदा नहीं है, ये जाहिल मुतलिक है। हमने भी तो यही कहा अमर भाई कि बेटा तू जाहिल मुतलक है, कहा नहीं लेकिन दिल में यही बात थी, कहा छोड़ दो इन बातों को। जब मैंने ये सुना मैंने कहा बस कर दो, अब 1 घंटा हो गया है, अब बस कर दो, यहाँ तक कह दिया, आगे पता नहीं क्या कहोगे इस पे। वो मुझसे, आप रिकॉर्डिंग सुने देखे, मुझसे फिर शुरू हो गया वो, आप सुने पूरी सुने, मौजूद होगी मेरे भाई। आमिर भाई आप थोड़ी आगे सुने, जहाँ से पी साहब ने उसको मुकालमा स्टार्ट किया था, फिर आप बताइएगा। जी जी रफ्तानी भाई ने अगर उसको सख्त लफ्ज कहे हैं, नहीं कहने चाहिए, इतने काफ़ी है कि उसको उठा के नीचे फेंको और उसको कहो भाई तुम हमारे वकील नहीं हो, तुम मुसलमानों का मुकदमा नहीं पेश कर सकते, दफा हो जाए यहाँ से, तुम जाहिल आदमी हो। इससे ज्यादा कहने की क्या जरूरत है? तो मर्ज़ियो बात नु समझो खुदा। एक मिनट अपना अमर भाई, कैसर साहब की बराड़ से सवेरे एक बंदा तो आना बह के बहस पे करता ही टोनी साहब के बारे जिन गल है, वो मेरी बराड़ से बैठा रहे, एक बारी बहस कट के वहा दो, किन्नी देर इतने बैठा रहा है, एक बारी बहस करता ना मैं चुक के थले मारना सी उन्हें, आया नहीं है 4-5 बारी इतने बराड़ दे। अच्छा एक सेकंड, मौलवी साहब खलोते रहे अमर भाई। अच्छा सुबह की बात मालूम है, सुबह क्या हुआ है? नहीं मेरे इल्म में नहीं है। सुबह मेरे ब्रोड पे वो अफजल साहब आए थे, मुझे कादियानी कह रहे थे, आपको भी कादियानी कह रहे थे, खबीज कह रहे थे, ये कर रहे थे। मैंने उनको समझाने की कोशिश की, बाज नहीं आया। और कई दिनों से ये अफजल ब्रोडों में जाकर, आप जानते हैं गाजी गालीबाजों के ब्रोड पर, मुझे आपको कादियानी खबीस का बच्चा पता नहीं क्या क्या कह रहा है, दाढ़ी पिंडली तक है भाई। इनको हम नहीं कहेंगे, किसको कहेंगे बच्चा बताओ मुझे, बताता ये है कि भाई हमारे सरपरस्ती में काम करो, बताओ इनके सरपरस्ती में काम करें, क्या काम करें तुम्हारे सरपरस्ती में। मेरी तो हालत ये है कि कादियानी को देखते ही उन पर थूको और उन पर लानत करो। कहते हमारे उल्मा का ये कहना, पता नहीं कौन से उल्मा का कहना है, वाकई तो ऐसे उल्मा हैं जो ये कहते हैं। जो तंजीम का नाम ले रहा है ना, मैं जानता हूँ मजलिस तहफ़्फ़ुज़ ख़त्म नबूवत, मेरे वो वाकई से बंदे भाई ठीक, आमिर भाई ठीक हो गया, वो बंदा जाहिल मुतलक था ठीक है, मगर आगे से अस्कानी साहब भी जो है बजाय उसको कुछ कहने के, हाफिज साहब ऊपर बैठे हैं उसको नीचे उतारने के, इनको चाहिए था कि ये डायरेक्ट जो है वलियों के ऊपर जो है तोहमत मारना शुरू हो गए, करना शुरू हो गए। बात ये है ना कि वो जाहिल था तो ये जाहिल मुतलक आगे से बने, ये कहने की है उसके वलियों शलियों का नाम लेने की जरूरत नहीं है, इतना ही काफी है कि उसको जाहिल को उतार के नीचे फेंके और कहें जा जाके कहीं और तबलीग कर, ये तेरी तबलीग है हमारी तबलीग नहीं है। उसकी तो डिबेट ताहिर अमजद साहब से चल रही थी मिर्जा कादियानी के ऊपर ठीक है ना, अगर आप पूरी उस उधर लगाएं तो बाद में उठ के जो है अस्कानी साहब ने बजाय वली उसको जो है मिर्जे के ऊपर टोकते हैं कि भाई तू गाली नहीं दे रहा, वो उसको बताते हैं ताहिर अमजद साहब को बताते हैं कि इसने गाली नहीं दी है, आप आगे बात चलाएं।
बजाय इस चीज के उन्होंने उल्टा जो है वलियों पर तोहमत बांधना शुरू कर दिया। ये भाई बात सही कर रहे हैं मिर्जाइयो भाई, बिल्कुल सही बात कर रहे हैं। अच्छा एक सेकंड, मैंने अगर आमर भाई इजाजत दियो मिर्जाइयो साहब थोड़ा जिहा कूल डाउन हो के भी गल नूं सोची दे, गल चुक के भज नहीं पईदा, पंजाबी समझ आती है। सर जी मेरी गल सुनो, एक मिनट मेरी बात सुन लो, मेरे सिर्फ यही मेरा सिर्फ इत्तेजाज यही है कि तुसी वलिया नूं गालो गाला क्यों कर रहे हो। आमिर भाई पेश करो, ये झूठ बोल रहा है ना। आमिर भाई इनको कहो पेश करो, आप बुलाओ कौन से वली को गाल दिए। पप्पू भी झूठ बोल रहा है साहब। अल्लाह के वली को मानता है ठीक है ना, ये कहीं के जाली पीर है पता नहीं। अस्कानी साहब ने उठ कर तो ये बोला है आपके वली जाली है, समझ रहे हैं। इनको बजाय जो जाहिल से डिबेट करने खुद जाहिल बन जाते हैं और इनको पता नहीं होता इन्होंने कहा क्या क्या कहा इन्होंने। मैं कहता हूँ पेश करो, अगर मैंने गाली दी है मुंह मांगा मैं रकम ले लो, झूठ तो मत बोलो। नहीं कहना चाहता हूँ कि बस आगे से आप जरा एहतराम से उनका नाम लिया करें, नहीं मानता जो है ना उसी वक्त आपकी गिरफ्त करूंगा। रिकॉर्डिंग पड़ी है, ये पप्पू भाई पप्पू साहब इधर बैठे हैं इनसे पूछ लीजिए, ये गवाह है इस बात को सही कह रहे हैं। पूछ लीजिए, पूछ लीजिए, बैठे थे वो आपको मेरे मेरे अल्फाज लाइए, रिकॉर्डिंग मौजूद होगी। अगर किसी वली को मैंने कुछ कहा है पेश कीजिए। साहब एक सेकंड सिर्फ, ऐसे झूठ बोलोगे एक सेकंड सिर्फ, और ब्रोडो में बैठकर जो है वलियों की तबलीग करोगे, झूठे मूठे जो है किससे कहानियां सुनाओगे इस्लाम के नाम पर। और भाई ज्यादा देखें आप बात ना करें अस्कानी साहब, किसी मैं ने भी करूंगा भाई नहीं की, मुझे आप नहीं रोक सकते, आपकी झूठी कहानियां हम नहीं चाहिए। हमें कुरान सुनाइए अस्कानी साहब, किसने सुनाई है? जिसने सुनाई है मैं उसी को कह रहा हूँ। चुप कर जाए एक सेकंड, सिर्फ एक सेकंड चुप कर जाए। आमिर भाई वो पूरी रिकॉर्डिंग आप लाइए, वलियों को झूठा पेश कीजिए। अस्कानी साहब ये झूठी कहानियां किस पे किसके ऊपर मंसूब कर रहे हो आप? वलियों के ऊपर मंसूब कर रहे हो? मैं कहता हूँ जो भी झूठी कहानियां हैं तुम लोगों ने मंसूब की है वो बरी है इन चीजों से, ये तुम लोग के झूठ हैं। अच्छा चले छोड़े दफा करें, अपनी कोई बात करें, खुदा के लिए सुबह से यही सुन के थक गए हैं। यहाँ पर इस्लाम के नाम पर आप पेश नहीं करेंगे, नहीं मानते भाई अब्दुल कादिर जो है वो इमाम मेहदी है भाई, ये कोई हैसियत है तुम्हारी? किस तरह की बातें करोगे, जिली रंग में बरूजी रंग में, यही तो कादियानी कहते हैं। क्या फर्क हुआ तुझमें और उनमें? बात यह है कि जो औलिया अल्लाह हैं, मेरी बात सुने मेरे भाई आप, जो औलिया अल्लाह है ना उनको अगर कोई बंदा गाली देता है हमारी उससे जंग है, लेकिन बात यह है कि कई जैली पीर बने हुए हैं पाकिस्तान में और सब ने अपने नाम के साथ शाह लगाया हुआ है, फलाने शाह, कामाली सरकार, कुतियाली सरकार, पता नहीं कोड़े शाह, फलाने शाह, वो जो जाली है ना उनकी बात वो कर रहे हैं। अगर कोई बंदा अल्लाह के किसी नेक वली को गाली देता है आप उसकी रिकॉर्डिंग लाएं, हम उसके खिलाफ एहतजाज करेंगे। क्यों कर किसी को गाली देनी है?
ਅੱਛਾ ਉਹ ਥੱਲੇ ਮੌਲਵੀ ਸਾਹਿਬ ਬੈਠੇ ਹੋਏ ਨੇ, ਉਹਨਾਂ ਕੋਲ ਹਵਾਲਾ ਲੱਭਿਆ ਤੁਹਾਨੂੰ ਕੋਈ ਨਾ 1906 ਦਾ 16 ਮਾਰਚ ਦਾ? ਚੁੱਕੋ ਉਹਨਾਂ ਨੂੰ, ਨਹੀਂ ਪਿਓ ਹੁੰਦੇ ਕਾਲਾ ਪਾ ਪਰ ਥੱਕ ਗਿਆ ਮੈਂ। ਮੈਂ ਥੱਲੇ ਚੱਲਾਂ ਵਾ, ਉਹਨਾਂ ਨੂੰ ਕਾਲ ਪਾਉਣਾ ਵਾ ਜੇ ਖਰਾਬ। ਝੂਠ ਬੋਲ ਕੇ ਕੱਲ ਦੌੜ ਗਏ ਹੋ ਜਵਾਬ ਆ ਕੇ? ਕਿਹੜੀ ਵਜ਼ਾਹਤ ਮਿਰਜ਼ਾ ਸਾਹਿਬ ਕੀਤੀ ਉਸ ਇਲਾਮ ਦੀ? ਖੁਦਾ ਤਾਲਾ ਨੇ ਮੁਝ ਪੇ ਜ਼ਾਹਿਰ ਕੀਆ ਹੈ ਕਿ ਜਿਸਕੋ ਮੇਰੀ ਦਾਵਤ ਪਹੁੰਚੀ ਉਸਨੇ ਮੁਝੇ ਕਬੂਲ ਨਹੀਂ ਕੀਆ, ਵੋ ਮੁਸਲਮਾਨ ਨਹੀਂ ਹੈ। ਕਿੱਥੇ ਵਜ਼ਾਹਤ ਹੋਈ ਹੈ ਜੀ, ਲਿਆਓ ਜ਼ਰਾ। ਅਮਰ ਭਾਈ ਮੁਲਾਇਦ ਸਾਹਿਬ ਨੂੰ ਨਾ ਤੰਗ ਕਰੋ, ਇਹ ਰਾਤੀ ਵੀ ਬੜੇ ਪਰੇਸ਼ਾਨ ਸਨ ਮੀਆਂ ਦੀ ਬਰੋਡ ਤੇ ਚਤਰ ਦੀ ਕਾਰਵਾਈ ਤੇ ਬਾਰ ਬਾਰ ਨੂੰ ਕਹਿਣੇ ਰਹੇ, ਗਲਤ ਤਰੀਕਾ ਕਰ ਰਹੇ ਹੋ, ਗਲਤ ਆਰਗੂਮੈਂਟ ਦੇ ਰਹੇ ਹੋ, ਉਹ ਨਹੀਂ ਸਾਨੂੰ ਸੁਣ ਰਹੇ ਇਹਨਾਂ ਨੇ। ਰਾਤੀ ਮੀਆਂ ਸਾਹਿਬ ਦੀ ਬਰੋਡ ਤੇ, ਮੀਆਂ 49 ਬਰੋਡ ਤੇ ਵੜਾਏ ਸਾਹਿਬ ਪਰੇਸ਼ਾਨ ਰਹੇ ਨੇ, ਕਿਉਂਕਿ ਉਹ ਪਤਾ ਇਹਨਾਂ ਨੇ ਬੰਦੇ ਕਰਦੇ ਤਾਂ ਗਲਤ ਗੱਲਾਂ ਨਾ, ਤਾਂ ਵੜਾਏ ਸਾਹਿਬ ਵੈਸੇ ਗਾਈਡ ਉਹਨਾਂ ਨੂੰ ਠੀਕ ਕਰ ਰਹੇ ਸੀ। ਉਹ ਰਾਤੀ ਕਹਿ ਰਹੇ ਸੀ ਕਿ ਉਹ ਫੋਟੋ ਕਾਪੀਅਰ ਨਹੀਂ ਸੀ 74 ਦੀ ਕਾਰਵਾਈ ਤੇ, ਕਾਪੀ ਕਿੱਥੋਂ ਕਰਾ ਲਈ ਤੁਸੀਂ? ਵੜਾਏ ਸਾਹਿਬ ਬਾਰ ਬਾਰ ਲਿਖ ਰਹੇ ਸੀ, ਉਹ ਪਾਗਲੋ ਉਹਨਾਂ ਸਾਰਿਆਂ ਨੂੰ ਉਹਨਾਂ ਕਾਪੀਆਂ ਦਿੱਤੀਆਂ ਸਨ, ਨਿੱਕੀ ਕਾਪੀ ਦਿੱਤੀ ਸੀ ਨਜ਼ਰਨਾਮੇ ਦੀ, ਤੇ ਕਿੱਧਰੋਂ ਕਾਪੀਆਂ ਕਰਾਏ ਕੇ ਦਿੱਤੀ ਸੀ ਨਾ, ਕਿੱਥੋਂ ਦਿੱਤੀ ਸੀ? ਉਹ ਕਹਿ ਰਹੇ ਸੀ ਫੋਟੋ ਕਾਪੀ ਹੈ ਹੀ ਨਹੀਂ ਸੀ, ਇਹ ਪਾਕਿਸਤਾਨੀ ਝੂਠੇ ਨੇ। ਕਾਹਦੀ ਫੋਟੋ ਕਾਪੀ ਸਮਝ ਨਹੀਂ ਆਈ? ਨਜ਼ਰਨਾਮੇ ਦੀ। ਕੀ ਕਹਿੰਦੇ ਨੇ? ਉਹ ਕਹਿ ਰਹੇ ਸਨ ਮਿਰਜ਼ਾਈ ਕਿ ਦੇਖੋ ਜੀ ਫੋਟੋ ਕਾਪੀ ਰਿਕੋ ਨਹੀਂ ਸੀ ਉਸ ਵੇਲੇ, ਉਸ ਦੌਰ ਇਹਨਾਂ ਸੰਭਲੀ ਦੀ ਕਾਰਵਾਈ ਦੀ ਕਾਪੀਆਂ ਕਿੱਥੇ ਕਰਾ ਲੈਂਦੇ? ਅਤੇ ਵੜਾਜ ਸਾਹਿਬ ਬਾਰ ਬਾਰ ਕਹਿ ਰਹੇ ਸੀ ਨੇ ਉਹ ਇੱਕ ਇੱਕ ਕਾਪੀ ਸਾਰਿਆਂ ਨੇ ਦਿੱਤੀ ਸੀ ਨਾ ਨਜ਼ਰਨਾਮੇ ਦੀ, ਕਰਾਈਆਂ ਇਹਨਾਂ ਦੇ ਦਿੱਤੀ ਨੇ, ਤੁਸੀਂ ਕਿਉਂ ਗਲਤ ਆਰਗੂਮੈਂਟ ਦੇ ਰਹੇ ਹੋ? ਤੋ ਰਾਤ ਦੇ ਬੜੇ ਪਰੇਸ਼ਾਨ ਹਨ ਵੜਾਜ ਸਾਹਿਬ। ਉਹ ਇੱਕ ਉਹ ਪਰੇਸ਼ਾਨੀ ਦਰਾਇਆ ਸਾਹਿਬ ਛੱਡੋ ਸਾਨੂੰ ਜੀ, ਟਰੱਕੇ ਦੀ ਬੱਤੀ ਦੱਸੀ ਨੇ ਨਾ ਕਿ 16 ਮਾਰਚ ਦੇ ਅਖਬਾਰ ਵਿੱਚ ਲਿਖਿਆ, ਉਹਦਾ ਸਾਨੂੰ ਕੋਈ ਜਵਾਬ ਦਿਓ ਨੇ ਲਾਮ 21 ਮਾਰਚ ਨੂੰ ਤੇ ਵਜ਼ਾਹਤ ਉਹਦੀ 16 ਮਾਰਚ ਹੋਈ ਹੈ। ਜੋ ਕੋਈ ਹੁੰਦੀ ਵਜ਼ਾਹਤ ਉਹ ਦੇ ਦਿੰਦੇ, ਮੇਰਾ ਖਿਆਲ ਐਵੇਂ ਉਹਨਾਂ ਨੇ ਝੂਠ ਬੋਲਿਆ ਨੇ। ਝੂਠ ਤਾਂ ਨਹੀਂ ਬੋਲਿਆ, ਗਲਤ ਬਿਆਨੀ ਜ਼ਰੂਰ ਕੀਤੀ ਹੈ। ਨਹੀਂ ਵਰਨਾ ਆ ਕੇ ਦੱਸਦੇ, ਉਹਨੂੰ ਬਾਰ ਬਾਰ ਕਿਹਾ ਜਾ ਰਿਹਾ ਤੁਸੀਂ ਗਏ ਹੋਏ, ਅਤੇ ਉਹ ਬੰਦੇ ਦਾ ਮਤਲਬ ਇਲਮੀ ਆਦਮੀ ਉਹਦਾ ਕੰਮ ਬਣਦਾ ਕਿ ਉਹ ਫੌਰਨ ਹਵਾਲਾ ਲੈ ਕੇ ਆਏ, ਵਰਨਾ ਦੱਸੇ ਕਿ ਜੀ ਨਹੀਂ ਮੈਨੂੰ ਗਲਤੀ ਲੱਗੀ ਹੈ, ਮੈਂ ਗਲਤ ਕਿਹਾ ਸੀ ਜੋ ਵੀ। ਤੁਹਾਡੇ ਕੋਲੋਂ ਅੱਜ ਨਾਸਰ ਨੇ ਹਵਾਲਾ ਮੰਗਿਆ ਸੀ, 8 ਸਾਲ ਪੁਰਾਣਾ ਹਵਾਲਾ ਢੂੰਡ ਲਿਆ ਡ੍ਰੌਪ ਬਾਕਸ। ਨਹੀਂ ਉਸਦੇ ਮੰਗਿਆ ਸੀ, ਤੁਹਾਨੂੰ ਪਰਸਨ ਵੀ ਭੇਜ ਦਿੱਤਾ ਸੀ ਮੈਂ, ਸਿਰਫ ਹਾਈਲਾਈਟ ਨਹੀਂ ਹੋਇਆ ਸੀ। ਅਸਲ ਗੱਲ ਹੈ ਕਿ ਜਦੋਂ ਨਾਸਰ ਸਾਹਿਬ ਉਹ ਕਰ ਰਹੇ ਸੀ ਨਾ ਕਾਜ਼ਮੀ ਸਾਹਿਬ ਦੇ ਨਾਲ,
ਉਹ ਜੀ ਪਹਿਲੇ ਦੀ ਜ਼ਿੰਦਗੀ, ਪਹਿਲੇ ਦੀ ਜ਼ਿੰਦਗੀ। ਮੈਂ ਕਿਹਾ ਆਮਿਰ ਨਜ਼ੀਰ ਅਜੇ ਤੱਕ ਆਇਆ ਨਹੀਂ, ਪਰ ਮੈਂ ਦੱਸਦਾ ਤੁਹਾਨੂੰ, ਤੁਸੀਂ ਉਦੋਂ ਲਿਆ ਨਹੀਂ ਸੀ ਆਮਿਰ ਨਜ਼ੀਰ ਸਾਹਿਬ, ਤੇ ਉਹ ਬੜੀ ਦੇਰ ਦੇ ਕਰ ਰਹੇ ਸੀ। ਜਿਹੜੀ ਗੱਲ ਇਸ ਆਖੀ ਮੈਂ ਇਹ ਇਸ ਨਾਲ ਨਹੀਂ, ਸ਼ਮਸ ਮੁਰੱਬੀ ਨਾਲ ਵੀ ਇੰਜੀ ਹੋਏ ਆ। ਕਿੱਥੇ ਲਿਖੀ ਇਹ ਗੱਲ, ਕਿੱਥੇ ਲਿਖੀ ਹੈ? ਦੇਖੋ ਮੁਰੱਬੀ ਜਿਹੜੇ ਨਾ, ਉਹਨਾਂ ਨੂੰ ਆਦਤ ਹੈ ਕਿ ਜਾਹਿਲਾਂ ਦੇ ਅੱਗੇ ਸਾਹਮਣੇ ਬਹਿ ਕੇ ਉਹਨਾਂ ਨੇ ਗੱਲ ਕਰਨੀ ਹੁੰਦੀ ਹੈ। ਜਾਹਿਲ ਨੇ ਕਿਉਂਕਿ ਕੁਛ ਪੜ੍ਹਿਆ ਨਹੀਂ ਹੁੰਦਾ, ਉਹ ਤੁਸੀਂ ਜੋ ਵੀ ਗੱਲ ਕਰੋਗੇ ਉਹਦੀ ਕਹੇਗਾ ਧਰੀ, ਵਾਹ ਜੀ ਵਾਹ ਮੁਰੱਬੀ ਸਾਹਿਬ ਨੇ ਬੜਾ ਨੁਕਤਾ ਕੱਢਿਆ। ਕਿਉਂਕਿ ਕ੍ਰਿਟੀਕਲੀ ਇਹਨਾਂ ਦੀਆਂ ਬਿਆਨਾਤ ਨੂੰ ਕੋਈ ਕਦੀ ਕਿਸੇ ਨੇ ਇਹਨਾਂ ਨੂੰ ਮੌਕਾ ਨਹੀਂ ਦਿੱਤਾ। ਅਗਰ ਕੋਈ ਸਵਾਲ ਕਰੇ ਕ੍ਰਿਟੀਕਲ ਤੇ ਫੌਰੀ ਉਹਦੀ ਇਨਵੈਸਟੀਗੇਸ਼ਨ ਕਰਵਾ ਦਿੰਦੇ ਨੇ। ਸਵਾਲ ਇਹਨਾਂ ਦੀ ਜ਼ਰੂਰਤ ਕੈਸੀ ਹੋਈ ਹੈ ਇਹ ਗੱਲ ਕਰਨ, ਕੋਹ ਤੇ ਸਵਾਲ ਹੀ ਸਲਬ ਹੋਈ ਹੈ। ਤੇ ਜਿੰਨੀ ਦੇਰ ਤੱਕ ਤੁਸੀਂ ਆਮਿਰ ਨਜ਼ੀਰ ਨਾਲ ਗੱਲ ਨਹੀਂ ਕਰਦੇ ਨਾ, ਤੁਹਾਨੂੰ ਮਿਰਜ਼ਾ ਸਾਹਿਬ ਦੀ ਕਿਤਾਬਾਂ ਦੀ ਸਮਝ ਨਹੀਂ ਆ ਸਕਦੀ। ਇਹ ਗੱਲ ਮਿਰਜ਼ਾਈਆਂ ਨੂੰ ਸਮਝ ਨਹੀਂ ਆਉਂਦੀ, ਉਹ ਆਮਿਰ ਨਜ਼ੀਰ ਨੂੰ ਦੁਸ਼ਮਣ ਸਮਝਦੇ ਨੇ। ਮੈਂ ਆਮਿਰ ਨਜ਼ੀਰ ਨੂੰ ਆਪਣਾ ਸਭ ਤੋਂ ਜ਼ਿਆਦਾ ਵੱਡਾ ਦੋਸਤ ਸਮਝਣਾ ਹੈ। ਇਸ ਇਹ ਗੱਲ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਆਮਿਰ ਨਜ਼ੀਰ ਨੇ ਮੈਨੂੰ ਮਿਰਜ਼ਾ ਸਾਹਿਬ ਦੀ ਕਈ ਕਿਤਾਬਾਂ ਔਰ ਕਈ ਇਕਤਬਾਸਾਤ ਸਮਝਾਏ ਨੇ। ਕਿਉਂਕਿ ਇਤਰਾਜ਼ ਕੋਈ ਕਰੇਗਾ ਤਾਂ ਤੁਸੀਂ ਉਹਨੂੰ ਦੇਖੋਗੇ ਨਾ, ਆਪਣੀ ਅੱਖਾਂ ਨਾਲ ਤੁਸੀਂ ਦੇਖਦੇ ਰਹੋ ਅਤੇ ਉਹ ਤੁਸੀਂ ਕਹਿੰਦੇ ਰਹੋ ਜੀ ਵਾਹ ਵਾਹ ਬੜੀ ਮਾਰਫਤ ਦੀਆਂ ਗੱਲਾਂ ਨੇ। ਅਤੇ ਜੇ ਕੋਈ ਹੋਰ ਦੱਸੇਗਾ ਤੁਹਾਨੂੰ ਤਾਂ ਫਿਰ ਤੁਹਾਨੂੰ ਹੋਰ ਪਹਿਲੂ ਸਾਹਮਣੇ ਆਉਣਗੇ। ਇਲਮ ਇੰਝ ਹੀ ਵੱਧਦਾ ਹੈ, ਲੋਕਾਂ ਨੂੰ ਮੁਖਾਲਫਿਨ ਕਹਿ ਕੇ ਅਤੇ ਉਹਨਾਂ ਦੇ ਕੋਲ ਪੱਲੇ ਫੜਾਉਣੇ ਅਤੇ ਚਾਰ ਬੰਦੇ ਆਪਣੇ ਬਿਠਾ ਕੇ ਅਤੇ ਇੱਕ ਦੂਸਰੇ ਨੂੰ ਥਾਪੀਆਂ ਮਾਰਨਾ, ਉਹਦੇ ਨਾਲ ਇਲਮ ਨਹੀਂ ਵੱਧਦਾ, ਜਾਹਲੀਅਤ ਵੱਧਦੀ ਹੈ। ਅੱਜ ਇੱਕ ਨੋਟੀਫਿਕੇਸ਼ਨ ਇਸ਼ੂ ਹੋਇਆ, ਉਹ ਮੈਂ ਪਤਾ ਨਹੀਂ ਪਲੇ ਕਰ ਸਕਣਾ ਕਿ ਨਹੀਂ, ਪਤਾ ਨਹੀਂ ਪ੍ਰਾਈਵੇਟ ਹੈ, ਪਰ ਮੈਨੂੰ ਮੈਸੇਜ ਇੱਕ ਆਇਆ, ਉਹ ਹੈ ਪੜ੍ਹਨ ਦੇ ਲਾਇਕ ਸਭ ਦੇ। ਹੁਣ ਵੈਸੇ ਮਫਹੂਮ ਦੱਸ ਦਿਓ ਉਹਦਾ। ਮੈਂ ਲਾਇ ਨਹੀਂ ਲਿਆ, ਭਾਵੇਂ ਤਾਂ ਮੁਕੱਦਮਾ ਹੀ ਬਣ ਗਿਆ ਪਿੱਛੋਂ। ਥ੍ਰੈਟ ਕਾਲ ਹੈ, ਨਹੀਂ ਉਹ ਮਿਰਜ਼ਾਈਆਂ ਦਾ ਨਾ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸਰਕੂਲਰ, ਤੁਸੀਂ ਪੜ੍ਹੋਗੇ ਹੈਰਾਨ ਪਰੇਸ਼ਾਨ ਰਹਿ ਜਾਓਗੇ। ਸੈਂਡ ਕਰੋ, ਜਿਹਨੇ ਮੈਨੂੰ ਭੇਜਿਆ ਉਹਨੇ ਮੈਨੂੰ ਮਨਾ ਨਹੀਂ ਕੀਤਾ, ਮੈਂ ਫਿਰ ਹੁਣ ਲਾ ਦਿੰਦਾ ਫਿਰ। ਉਹ ਮੌਲਵੀ ਸਾਹਿਬ ਤੁਹਾਨੂੰ ਲੱਭਦੇ ਫਿਰਦੇ ਆ, ਤੁਹਾਡੀ ਮਿਹਰਬਾਨੀ ਉੱਤੇ ਆ, ਉਹ ਕਿਉਂ ਮੈਨੂੰ ਇੱਥੇ ਬੇਇੱਜ਼ਤ ਕਰਾ ਰਹੇ ਹੋ? ਆਹ ਉੱਤੇ ਉਹ ਆਦੇ ਲੱਭ ਕੇ ਲਿਆਓ। ਕੋਈ ਫਾਇਦਾ ਨਹੀਂ ਹੈ ਯਾਰ, ਉਹਨਾਂ ਦੇ ਦਿਹਾੜੀ ਲਾਣੀ ਹੈ ਨਾ ਬਿਲਾਲ, ਉਹ ਆਪਣੀ ਦਿਹਾੜੀ ਤੇ ਲਾਣੀ ਹੈ ਨਾ। ਅੱਛਾ ਬੜਾਈ ਸਾਹਿਬ ਨਾਲ ਗੱਲ ਕਰ ਲਈਏ ਫਿਰ। ਕੌਣ ਕਹਿ ਰਿਹਾ ਸੀ ਲੱਭ ਕੇ ਲਿਆਓ ਜੀ? ਆ ਗਏ ਮੌਲਵੀ ਸਾਹਿਬ। ਇਹ ਕੌਣ ਕਹਿ ਰਿਹਾ ਸੀ ਲੱਭ ਕੇ ਲਿਆਓ? ਅਸੀਂ ਕਹਿ ਰਹੇ ਸੀ।
ਅਮਰ ਨਜ਼ੀਰ ਸਾਹਿਬ, ਤੁਸੀਂ ਸਰਟੀਫਿਕੇਟ ਇਸ਼ੂ ਕਰਦੇ ਹੋ ਅੱਜ ਕੱਲ੍ਹ, ਅੱਗੇ ਸਿਰਫ ਇਸਲਾਮ ਦਾ ਇਸ਼ੂ ਕਰਦੇ ਸੋ, ਹੁਣ ਤੁਸੀਂ ਫਿਰਕਿਆਂ ਦੇ ਵੀ ਇਸ਼ੂ ਕਰਨ ਲੱਗ ਪਏ ਹੋ, ਫੁੱਲ ਸਟਾਪ ਹੀ ਕੋਈ ਨਹੀਂ। ਉਹ ਮਾਜ ਦਾ ਹਵਾਲਾ ਦੱਸੋ, ਕਿਹੜੀ ਅਖਬਾਰ ਦਾ ਹੈ? ਨਹੀਂ ਲੱਭਾ, ਨਹੀਂ ਲੱਭਾ, ਨਹੀਂ ਲੱਭਾ, ਚਲੋ ਨਹੀਂ ਲੱਭਾ। ਹਾਂ ਬਸ ਇੰਨਾ ਹੀ ਦੱਸ ਦਿੰਦੇ ਤੇ ਅੱਛਾ ਸੀ, ਨਹੀਂ ਲੱਭਾ ਸਾਡੀ ਤੱਕ ਉਮੀਦਾਂ ਤੇ ਪਾਣੀ ਪੈ ਗਿਆ। ਢੰਗ ਦਾ ਪਾਣੇ ਲਈ ਕੰਮ ਕੀਤਾ ਨੇ ਫਿਰ ਉਹ ਗ੍ਰਾਈਓ ਮੇਰੇ ਵੀ ਪੱਲੇ ਕੁਝ ਪਾਉਣ ਕੇ ਵਾਲਾ ਯਾਰ ਨੇ ਬਰਾਇ ਸਾਹਿਬ। ਹਾਂ ਜੀ, 20 ਘੰਟੇ ਬਾਅਦ ਨਜ਼ੀਰ ਆਇਆ ਸੀ, ਉਹਨੇ ਕਿਹਾ ਸੀ ਵਾਲਾ ਨਹੀਂ ਲੱਭਾ, ਤੇ ਮੈਂ ਕਿਹਾ ਫੇਰ ਹੁਣ ਕੀ ਕਰਨਾ? ਉਹਨੇ ਕਿਹਾ ਆਪਣਾ ਅਕਾਊਂਟ ਨੰਬਰ ਦਿਓ, ਮੈਂ 300 ਯੂਰੋ ਪਾਵਾਂ। ਅੱਛਾ, ਤੁਹਾਨੂੰ ਇਹਦਾ ਮਤਲਬ ਇਹ ਭੈੜੀਆਂ ਆਦਤਾਂ ਪਾਈਆਂ ਨੇ ਕਿਸੇ ਨੇ? ਗੱਲ ਇਹ ਹੈ, ਇਹ ਉੱਥੋਂ ਹੀ ਆਦਤਾਂ ਪਈਆਂ ਜਿੱਥੇ 10,000 ਦੇ ਇਸ਼ਤਿਹਾਰ ਦਿੱਤੇ ਪੈਂਦੇ ਸੀ, ਉੱਥੋਂ ਹੀ ਭੈੜੀਆਂ ਆਦਤਾਂ ਪਈਆਂ। ਦੱਸਾਂ, ਮੇਰਾ ਖਿਆਲ ਹੈ ਮੈਂ ਅਮਰ ਨਜ਼ੀਰ ਸਾਹਿਬ 300 ਯੂਰੋ ਲੈ ਕੇ ਸਦਕਾ ਦੇ ਦਿੰਦੇ ਨੇ ਕਿਸੇ ਹੋਰ ਨੂੰ ਕੋਈ? ਅਮਰ ਬਾਈ ਨੂੰ ਗੱਲ ਕਰਨ ਦਿਓ, ਅਮਰ ਬਾਈ ਨੂੰ ਬਸ ਗੱਲ ਇਹ ਕਿ ਹੁਣ ਤੁਹਾਨੂੰ 24 ਘੰਟੇ ਬਾਅਦ ਅਗਰ ਹਵਾਲਾ ਨਹੀਂ ਮਿਲਿਆ, ਤੁਸੀਂ ਆਪਣੀ ਸਜ਼ਾ ਆਪ ਹੀ ਤਜਵੀਜ਼ ਕਰ ਲਓ। ਚਲੋ 300 ਯੂਰੋ ਸੀ, ਇੱਥੇ ਸਜ਼ਾ ਵਾਲੀ ਕਿਹੜੀ ਗੱਲ ਹੈ? ਇਹ ਕੋਈ ਡਨ ਹੈ ਇਹਦੇ ਵਿੱਚ ਕਿ ਹਵਾਲਾ ਨਹੀਂ ਮਿਲਿਆ? ਇੱਥੇ ਕੱਲ੍ਹ ਗੱਲ ਹੋਈ ਹੈ, ਮੈਂ ਕਿਹਾ ਮੈਂ ਫਾਇੰਡ ਆਊਟ ਕਰਾਂਗਾ ਤੁਹਾਡੇ ਗਰੁੱਪ ਤੋਂ ਹੀ, ਮੈਨੂੰ ਮੈਂ ਕੋਈ ਸੁਣੀ ਸੀ ਗੱਲ, ਅਤੇ ਮੈਂ ਆਪੀ ਉਹ ਮੈਨੂੰ ਟਾਈਮ ਹੀ ਨਹੀਂ ਲੱਭਾ ਢੂੰਡਣੇ ਦਾ, ਮੈਂ ਕਿਸੇ ਨੂੰ ਪੁੱਛਿਆ ਸੀ, ਉਹਨੇ ਆਖਿਆ ਮੇਰੇ ਕੋਲ ਕੋਈ ਨਹੀਂ, ਅਤੇ ਮੈਂ ਆਪੀ ਅਖਬਾਰਾਂ ਦੇ ਜਿਹੜੇ ਨੇ ਵੈਬਸਾਈਟਾਂ 'ਤੇ ਜਾ ਕੇ ਚੈੱਕ ਨਹੀਂ ਕਰ ਸਕਿਆ, ਇਸ ਵਜ੍ਹਾ ਤੋਂ ਕੋਈ ਨਹੀਂ ਉਹ ਅਜੇ ਤੱਕ ਲੱਭਾ। ਤੁਹਾਨੂੰ ਇਹ ਗੱਲ ਆਖੀ ਕਿੰਨੀ ਸੀ ਕਿ ਇਸ ਕਿਸਮ ਦਾ ਕੋਈ ਹਵਾਲਾ ਹੈ ਇਹ ਜਿਹੜਾ ਉਹ ਐਸ? ਯਾਰ ਇੱਥੇ ਕਿਸੇ ਗਰੁੱਪ ਦੇ ਵਿੱਚ ਮੈਂ ਨਾ ਸੁਣੀ ਹੈ ਗੁਫ਼ਤਗੂ, ਉਹਦੇ ਵਿੱਚ ਦੋਵੇਂ ਹਵਾਲੇ ਲੱਗੇ ਸਨ, ਹੁਣ ਉਹ ਜਾਂ ਕਿਸੇ ਵਟਸਐਪ ਗਰੁੱਪ ਦੇ ਵਿੱਚ, ਉਹ ਕਿਉਂਕਿ ਮੈਂ ਇਹ ਫਜਾ ਕੰਮ ਨਹੀਂ ਕਰਦਾ, ਸੇਵ ਕਰ ਲਵਾਂ ਉਸ ਵਕਤ ਕੋਈ ਐਸੀ ਵੈਸੀ ਚੀਜ਼, ਯਾਨੀ ਮੈਂ ਜਾ ਕੇ ਉਹ ਜਿਹੜੇ ਅਖਬਾਰ ਨੇ ਉਹ ਖੋਲ੍ਹ ਨਹੀਂ ਸਕਿਆ, ਉਸ 'ਚ ਉਹਨਾਂ ਡੇਟਾਂ ਦੇ ਕੋਈ ਢੂੰਡਾਂ। ਸਾਹਿਬ ਤੁਸੀਂ ਕੱਲ੍ਹ ਬਕਾਇਦਾ ਨਾਂ ਲਿਆ, 15-16 ਮਾਰਚ ਸੀ ਟਕਰਾਮਾ, ਮੈਨੂੰ ਮੈਂ ਤੁਹਾਨੂੰ ਸ਼ੱਕ ਦਾ, ਤੁਸੀਂ ਮੇਰੀ ਆਡੀਓ ਸੁਣੋ ਨਾ, ਮੈਂ ਕਿਹਾ ਮੈਨੂੰ ਸ਼ੱਕ ਕਿ ਜਿਸ ਦਿਨ ਦਾ ਕੋਈ ਇਲਾਮ ਸੀ ਨਾ, ਜਿਹੜੀ ਡੇਟ ਦਾ ਉਹਦੀ ਅਗਲੀ ਦਿਨ ਜਾਂ ਉਹਦੇ 3 ਦਿਨ ਬਾਅਦ ਦਾ ਹੋਵੇ, ਇਸ ਤਰ੍ਹਾਂ ਦੀ ਗੱਲ ਸੀ। ਇਲਾਮ ਦੀ ਤਾਂ ਡੇਟ ਹੀ ਹੈ ਨਹੀਂ, ਅਗਰ ਇਲਹਾਮ ਹੈ ਤੇ ਫਿਰ ਤੇ ਤਜ਼ਕਰਾ ਚ ਹੋਣਾ ਚਾਹੀਦਾ 3 ਦਿਨ ਬਾਅਦ ਦਾ। ਨਹੀਂ ਉਹ ਇਲਹਾਮ ਹੈ ਕੋਈ ਨਹੀਂ, ਇਲਹਾਮ ਨਹੀਂ ਕੋਈ, ਤੇ ਹਕੀਕਤ ਉਹ ਵੀ ਵਿੱਚ ਲਿਖਿਆ ਕੋਈ ਇਲਹਾਮ ਵਗੈਰਾ ਨਹੀਂ, ਇਸ ਤੋਂ ਬਾਅਦ ਤਜ਼ਕਰਾ ਵਿੱਚ ਮੌਜੂਦ ਕੋਈ ਨਹੀਂ। ਅਕਾਊਂਟ ਨੰਬਰ ਚਾਹੀਦਾ ਹੈ? ਅਕਾਊਂਟ ਨੰਬਰ ਵੀ ਸਰ, ਮੌਲਵੀ ਸਾਹਿਬ ਖਲੋ ਤੇ ਜਾਓ, ਢੂੰਡੋ ਅਗਰ ਲੱਭਿਆ ਜਾਂਦਾ ਤੇ ਚਲੋ ਜ਼ਿੰਦਗੀ ਨੂੰ ਆਸਾਨ ਬਣਾਓ ਤੇ ਮੂਵ ਔਨ, ਸਰਟੀਫਿਕੇਟ ਇਸ਼ੂ ਕਰਦੇ ਜਾਓ। ਮਾੜੀ ਗੱਲ ਹੈ, ਤੁਸੀਂ ਇੰਨੀ ਪਬਲਿਕ ਦੇ ਸਾਹਮਣੇ ਇੱਕ ਬਿਆਨ ਦੇ ਕੇ ਜਾਂਦੇ ਹੋ, ਪਬਲਿਕ ਦੇ ਸਾਹਮਣੇ ਐ ਨਾ, ਇੱਥੇ ਟੋਟਲ ਜਿਹੜਾ ਟਿਕਟਾਕ ਦਾ ਜਿਹੜਾ ਖਤਮੇ ਨਬੂਤ ਅਤੇ ਜਮਾਤੀ ਆਉਂਦੀਆਂ, ਮੇਰਾ ਹਾਲੇ ਜ਼ਿਆਦਾ ਵਿਊਅਰਸ਼ਿਪ 2,000-2,500 ਤੋਂ ਜ਼ਿਆਦਾ ਕੋਈ ਨਹੀਂ, ਅਤੇ 1.5 ਅਰਬ ਦੇ ਨੁਮਾਇੰਦੇ ਨੁਮਾਇੰਦਗਾਨ ਬਣੇ ਨੇ। ਨਹੀਂ ਬੰਦਾ ਤਾਂ ਇੱਕ ਵੀ ਉਹਦੇ ਸਾਹਮਣੇ ਬੰਦਾ ਹੋ ਜਾਵੇ ਤਾਂ ਜਿਹੜਾ ਬੰਦਾ ਜੇ ਕੋਈ ਇਸ ਕਿਸਮ ਦੀ ਛੋਟੀ ਵਾਲੀ ਗੱਲ ਕੀਤੀ ਹੋਵੇ ਤਾਂ ਫਿਰ ਤਾਂ ਚਲੋ ਆ, ਮੈਂ ਤੁਹਾਨੂੰ ਤਾਂ ਕੱਲ੍ਹ ਦੱਸਿਆ ਸੀ ਕਿ ਮੈਨੂੰ ਮੈਂ ਇੱਥੇ ਕਿਤੇ ਸੁਣਿਆ ਤਾਂ ਮੈਂ ਚੈੱਕ ਕਰਾਂਗਾ, ਲੱਭ ਗਿਆ ਤਾਂ ਮੈਂ ਲੈ ਆਵਾਂਗਾ।
ਛੋਟੀ ਜਮਾਤ ਹੀ ਹੁੰਦੀ ਹੈ, ਸਾਰੇ ਲੋਕ ਇੱਥੇ ਨਹੀਂ ਕਰਦੇ। ਬਿਲਕੁਲ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਜਮਾਤ, ਵਾਕਈ ਤੁਹਾਡੀ ਗੱਲ 100% ਦਰੁਸਤ ਹੈ। ਤੇ ਉਹ ਕਹਾਣੀਆਂ ਖਤਮ ਹੋ ਗਈਆਂ ਨੇ, ਕਾਫੀ ਮਹਿਦੂਦ ਹੋ ਰਹੇ ਸਨ ਲੋਕ। ਨਹੀਂ ਤੁਸੀਂ ਕਹਿੰਦੇ ਹੋ ਸੁਣਾ ਦੇਣਾ ਕੋਈ ਹੋਰ ਕਹਾਣੀ, ਯੂਸਫ ਨਾਜ਼ ਦੇ ਮੁਤਲਕ ਸੁਣਾਈ ਸੀ ਮੈਂ। ਉਹ ਇੱਥੇ ਸੁਣਾਈ ਆ, ਉਹ ਖਤਮ ਮੂਹ ਦੇ ਮੁਜਾਹਿਦੀਨ ਤੁਹਾਡੀਆਂ ਕਹਾਣੀਆਂ ਸੁਣਨ ਵਾਸਤੇ ਤੇ ਬੈਠੇ। ਉਹ ਯੂਸਫ ਨਾਜ਼ ਵਾਲੀ ਨਾ ਸੁਣਾਇਓ ਜ਼ਾਲਮੋ, ਚਾਹੇ ਸ਼ਰੀਅਤ ਜੋ ਮਰਜ਼ੀ ਆਖੇ, ਉਹਨਾਂ ਦੀ ਆਪਣੀ ਸ਼ਰੀਅਤ ਹੈ। ਦੀਵਾਨ ਸਿੰਘ ਮਫਤੂਨ ਵਾਲੀ ਵੀ ਸੁਣਾ ਦੇਣਾ। ਤਾਰਕ ਭਾਈ ਸੁਣਾਈ ਆ ਉਹ, ਮੈਂ ਤੇ ਮੈਨੂੰ ਤੇ ਕੋਈ ਅਸਰ ਨਹੀਂ, ਕਿਉਂਕਿ ਹਰ ਬੰਦੇ ਨੇ ਆਪਣੀ ਕਬਰ ਵਿੱਚ ਜਾਣਾ ਹੈ। ਮੇਰੀ ਸਾਰੀ ਰਾਤ ਦੀ ਜਗਰਾਤੇ ਤੋਂ ਬਾਅਦ ਮੈਂ ਸੁੱਤਾ, ਤੁਸੀਂ ਮਾੜੀ ਨੀਂਦ ਉਡਾ ਛੱਡੀ, ਫੋਨ ਕਰਕੇ ਹਵਾਲਾ ਕੱਢ ਕਿੱਥੇ ਵੇ ਨਹੀਂ ਨਹੀਂ ਕਬਰ ਕਿੱਥੋਂ ਆਪਣੀ ਆਪਣੀ, ਤੁਹਾਡੀ ਕਬਰ ਪੈਸਿਆਂ ਦੀ ਸਾਡੀ ਫ੍ਰੀ, ਆਪਣੀ ਆਪਣੀ ਕਿੱਥੋਂ ਆਈ? ਉਸ ਹਵਾਲੇ ਦਾ ਕੁਝ ਕਰੋ ਕਿ ਬਣਿਆ ਉਹਦਾ ਕੋਈ ਸਿਰਾ ਪੈ ਰਿਹਾ ਕਿ ਨਹੀਂ ਬੜਾ ਪੁਆਇੰਟ ਹੈ। ਹਲੇ ਤਾਰਕ ਸਾਹਿਬ ਬੈਠੇ ਨੇ ਤੇ ਨਜਮ ਉਹਨਾਂ ਨੂੰ ਛੁੱਟੀ ਦਿਲਾ। ਤਾਰਕ ਸਾਹਿਬ ਸੁਣਾਓ ਜੀ ਇਹਨਾਂ ਨੂੰ ਕਹਾਣੀਆਂ, ਉਹ ਕਹਾਣੀਆਂ ਸੁਣਨ ਦੀ ਤੁਹਾਡੇ ਤੇ ਮੈਂ ਥੋੜਾ ਜਿਹਾ ਬਿਜ਼ੀ ਆ। ਜਿਹੜੀ ਤੁਸੀਂ ਬੜਾਏ ਸਾਹਿਬ ਸੁਣਾਈ ਉਹਨਾਂ ਦੇ ਸਿਰੇ ਲਾਓ ਨਾ। ਵੀਰ ਸਾਹਿਬ ਸੌਂ ਜਾਂਦੇ ਨੇ ਉਸ ਟਾਈਮ ਇਹਨਾਂ ਦਾ ਤੇ। ਬੜਾ ਸਾਹਿਬ ਕੋਈ ਪੁੱਛੋ ਜੀ, ਤੁਸੀਂ ਕਹਾਣੀ ਸੁਣਾ ਗਏ ਹੋ ਇਹਦਾ ਕੋਈ ਸਿਰਾ ਲਾਓ ਕਿ ਮਾਰਚ ਕਿਹੜੇ ਸ਼ੁਮਾਰੇ 'ਚ ਮੌਜੂਦ ਹੈ। ਅੱਛਾ ਰਾਜਾ ਸਾਹਿਬ ਮੈਂ ਦੂਜੀ ਆਈ ਡੀ ਨਾਲ ਆਉਂਦਾ ਵਾਂ ਤੇ ਮੈਨੂੰ ਚੁੱਕ ਲਿਆ ਜੀ ਉੱਤੇ ਤੇ ਮੈਂ ਤੁਹਾਨੂੰ ਨੋਟੀਫਿਕੇਸ਼ਨ ਸੁਣਾਉਂਦਾ ਵਾਂ। ਉਹ ਬਹਾਨਾ ਨੋਟੀਫਿਕੇਸ਼ਨ ਦੀ ਗੱਲਬਾਤ ਜਨਾਬ ਜੀ, ਠੀਕ ਦਿਲਚਸਪ ਨੋਟੀਫਿਕੇਸ਼ਨ ਹੈ। ਮੈਂ ਆਇਆ ਜੀ, ਠੀਕ ਮੈਂ ਮੌਲਵੀ ਸਾਹਿਬ ਕੋਲ ਪੁੱਛ ਲਓ। ਮੌਲਵੀ ਸਾਹਿਬ ਬੈਕਗ੍ਰਾਉਂਡ ਬੜਾ ਬਹੁਤ ਜਾਂਦੇ ਹੋ ਤੁਸੀਂ, ਇੱਕ ਤਾਂ ਹਾਂਜੀ ਅਸਲਾਮ ਵਾਲੇਕਮ ਸਭ ਦੋਸਤਾਂ ਨੂੰ, ਕੀ ਗੱਲ? ਵਾਲੇਕਮ ਅਸਲਾਮ, ਕੁਛ ਵੀ ਨਹੀਂ ਹੋਇਆ। ਬੜਾ ਸਾਹਿਬ ਦਾ ਇੰਤਜ਼ਾਰ ਪਿਆ ਕਰਦੇ ਹਾਂ ਕਿ ਇਹਨਾਂ ਇੱਕ ਹਵਾਲਾ ਦਿੱਤਾ ਸੀ ਸਾਨੂੰ ਫਲਾਣੀ ਜਗ੍ਹਾ ਤੇ ਵਜ਼ਾਹਤ ਮੌਜੂਦ ਹੈ ਤੇ ਉਹਦੇ ਬਾਰੇ ਪੁੱਛਣਾ ਪਿਆ ਵੀ ਉਹਦਾ ਕੋਈ ਹੱਲ ਦੱਸੋ ਤੇ ਲੱਭਾ ਕੁਝ ਨਾ ਜਦ ਤੁਸੀਂ ਹਵਾਲਾ ਦਿੱਤਾ ਹੈ ਤੇ ਸਾਡੀ ਰਾਤ ਦੀ ਭੰਨੀ ਤੇ ਜੰਮੀ ਵੀ ਨਹੀਂ। ਮੈਂ ਤਾਂ ਅਮਰ ਨਜ਼ੀਰ ਦੀ ਧੋਣਾ ਤੇ ਲੱਤ ਰੱਖੀ ਵੀ ਤੂੰ ਮੈਨੂੰ ਸੁੱਤੇ ਆ ਫੋਨ ਕਰਕੇ ਜਗਾਇਆ ਕਿ ਮੈਂ ਹਵਾਲਾ ਕੱਢ ਕੇ ਦੇ। ਮੌਲੀ ਨਈਮ ਸਾਹਿਬ ਕਦੀ ਤੁਹਾਡੇ ਹੱਥ 'ਚ ਛੁਰੀ ਹੁੰਦੀ ਕਿਸੇ ਨੂੰ ਪੋਹ ਰੱਖਦੇ ਜੇ ਕਿ ਇੱਕ ਧੋਣ ਤੇ ਤੁਸੀਂ ਲੱਤ ਰੱਖੀ ਹੁੰਦੀ ਹੈ? ਹੁਣ ਜਾਣ ਦਿਓ, ਕੋਈ ਨਹੀਂ ਬੜਾ ਟਾਈਮ ਲੰਘ ਗਿਆ। ਅੱਛਾ ਮੈਂ ਵੀ ਵੇਖਿਆ ਕਿ ਸਾਡੇ ਮੁਲਕ ਦੇ ਉਲਮਾ ਔਰ ਫੁਕਹਾ ਔਰ ਤੁਸੀਂ ਜਿਹੜੇ ਦੋਸਤ ਹੋ ਬੜੇ ਅਹਿਲੇ ਇਲਮ ਹੋ, ਉਸ ਕੌਮ ਨੂੰ ਜਿਹੜਾ ਖਤਮੇ ਨਬੂਤ ਦਾ ਸਬਕ ਜਿਹੜਾ ਬੜਾ ਸਹੀ ਪੜ੍ਹਾਤਾ ਹੈ, ਉਹ ਪੱਕ ਗਿਆ। ਹੁਣ ਕੁਛ ਹੋਰ ਚੀਜ਼ ਦੀ ਵੀ ਜ਼ਰੂਰਤ ਹੈ, ਉਹਦੇ ਵੀ ਕੋ ਧਿਆਨ ਕਰਨਾ ਨੇ ਕਿ ਕੌਮ ਦਾ ਇਹ ਬੜਾ ਬੁੱਝਣਾ।
ਜਿਹੜਾ ਮਸਲਾ ਸਾ ਖੋਲ ਲਿਆ ਨਾ ਇਹਨੂੰ ਹੱਲ ਕਰ ਲੈਣ ਤਾਂ ਫਿਰ ਉਸ ਮਸਲੇ ਵੀ ਹੱਲ ਕਰਦੇ ਹਾਂ। ਨਹੀਂ ਉਹ ਮਸਲਾ ਤੇ ਇਹ ਹੱਲ ਵੀ ਨਹੀਂ ਹੋਣਾ ਜਿਹੜਾ ਤੁਸੀਂ ਕੱਢਿਆ ਇਹਨੇ ਕਿੱਥੋਂ ਆ ਜਾਣ ਵਿਧਾਇਕ ਸਾਹਿਬ ਤੋਰ ਕੇ ਇਹਨੂੰ ਨਹੀਂ ਨਿਕਲੇਗਾ ਵਹਾਂ ਪੇ ਨਹੀਂ ਹੈ ਕਹੀਂ ਪੇ ਵੀ ਮੌਜੂਦ ਨਹੀਂ ਉਸਮੇ ਨਹੀਂ ਹੈ ਉਰਦੂ ਜੀ ਰਾਜਾ ਸਾਹਿਬ ਪੜ੍ਹੇ ਹੋ ਨੋਟੀਫਿਕੇਸ਼ਨ please ensure members of your family are not watching the blasphemous video of anti-MD online extremism extremist Mohammad Imtiaz and Adnan Rashid the duo have recently accelerated the anti-MD campaign online which unfortunately is gaining traction and appears to be going from bad to worse we are requesting responsible khudam to find a way to block and filter these names from search engines within their homes for the protection of impressionable Ahmadi children. The same measure should also be applied to other inappropriate content that might enter the home, such as pornography and other adult content. Jazakallah. Yani, kuch apni kar de jede family member ne ਉਹਨਾਂ ਦੀ ਪ੍ਰੋਟੈਕਸ਼ਨ ਉਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਜਿਹੜਾ ਸਰਚ ਇੰਜਣ ਉਹਦੇ ਚੋਂ ਇਮਤਿਆਜ਼ ਦਾ ਅਤੇ ਅਦਨਾਨ ਦਾ ਨਾਮ ਚੋਂ ਨਾ ਕਢਾਓ ਜੀ ਉਹ ਮੇਰੇ ਅੱਲਾ ਇਹ ਇਹ ਅਦਨਾਨ ਅਤੇ ਇਮਤਿਆਜ਼ ਕੌਣ ਨੇ ਅਦਨਾਨ ਸ਼ੀਤ ਇਮਤਿਆਜ਼ ਇੱਥੇ ਵੀ ਆਉਂਦੇ ਨੇ ਇਮਤਿਆਜ਼ ਇਮਤਿਆਜ਼ ਸਾਹਿਬ ਜਿਹੜੇ ਸਮਝ ਲਓ ਕਿ ਇਹਨਾਂ ਦਾ ਸਭ ਦੇ ਦਰਦ ਦੇ ਸਾਰੇ ਮਰ ਗਏ ਸਪੀਕਰ ਕਾਰਨਰ ਵੀ ਜਵੇਦ ਸਾਹਿਬ ਅਕਸਰ ਨੀ ਆਉਂਦੇ ਹੁੰਦੇ ਲੰਡਨ ਡਿਬੇਟ ਨੇ ਉਹਨਾਂ ਦੀਆਂ ਬੜੀਆਂ ਸਾਰੀਆਂ ਕ੍ਰਿਸਚੀਅਨਸ ਦੇ ਨਾਲ ਤੇ ਅੱਛਾ ਅੱਛਾ ਉਹਨਾਂ ਦੇ ਨਾਲ ਮੈਂ ਰਜ਼ਾ ਵਿੱਚ ਨਿਕਲ ਗਿਆ ਅੱਛਾ ਠੀਕ ਹੈ ਮੈਂ ਸਮਝ ਗਿਆ ਤਾਂ ਉਹ ਕਹਿੰਦੇ ਨੇ ਇਤਨੇ ਹੀ ਬੁਰੇ ਨੇ ਜਿਤਨੀ ਪੋਰਨੋਗ੍ਰਾਫੀ ਬੁਰੀ ਹੈ ਭਾਈ ਨੰਗੀਆਂ ਪਿਕਚਰਾਂ ਜਾਂ ਤਸਵੀਰਾਂ ਜਾਂ ਵੀਡੀਓਜ਼ ਹੁੰਦੀਆਂ ਨੇ ਗਲਤ ਜੀ ਹਾਂ ਇਹ ਕਿਸ ਪੇ ਜਾ ਨੋਟੀਫਿਕੇਸ਼ਨ ਪੜ੍ਹੋ ਨਾ ਐਜ਼ ਅ ਪਰਸਨਲ ਰਿਕੁਐਸਟ ਔਨ ਅ ਲੋਕਲ ਲੈਵਲ ਮੈਂਬਰਸ ਆਫ ਫੈਮਿਲੀ ਇਹ ਇਹਨਾਂ ਦੀ ਕਮਿਊਨਿਟੀ ਦੀ ਹੈ ਨਾ ਤਰਫੋਂ ਜੀ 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 ਤੇ ਮੌਲਵੀ ਸਾਹਿਬ ਦਾ ਕੀ ਮੌਕਾ ਫੈਸਲੇ ਪਰ ਮੌਲਵੀ ਸਾਹਿਬ ਹੁਣ ਮਾਇਕ ਪੁੱਟਣ ਦੇ ਦੱਸਣਗੇ ਨਾਲੇ ਇਹਨਾਂ ਨੂੰ ਫੋਟੋ ਕਾਪੀਅਰ ਵੀ ਨਾ ਵੀ ਦੱਸਣਾ ਮੈਨੂੰ ਕਿ ਮੌਲਵੀ ਸਾਹਿਬ ਫੋਟੋ ਕਾਪੀਅਰ ਦਾ ਕੀ ਰੌਲਾ ਅੱਛਾ ਉਹ ਰਾਜਾ ਸਾਹਿਬ ਮੈਂ ਪਿੱਛੇ ਜਦੋਂ ਬੈਕ ਤੇ ਗਏ ਉਹਨਾਂ ਨਾਲ ਮੈਂ ਕੋਈ ਗੱਲ ਨਹੀਂ ਸੁਣ ਸਕਦਾ ਤੇ ਦੱਸੋ ਕਿਹੜੀਆਂ ਫੋਟੋ ਕਾਪੀਆਂ ਦਾ ਜ਼ਿਕਰ ਹੋ ਰਿਹਾ ਚਲੋ ਫੋਟੋ ਕਾਪੀਆਂ ਤੇ ਕਰ ਲੈਣਾ ਪਹਿਲਾਂ ਅਮਰ ਸਾਹਿਬ ਦਾ ਜਵਾਬ ਦੇ ਦਿਓ ਪਹਿਲਾਂ ਕਿ ਇਹ ਕੀ ਨੋਟੀਫਿਕੇਸ਼ਨ ਹੈ ਤੇ ਕੀ ਇਸ ਦਾ ਇਹ ਕੀ ਨੋਟੀਫਿਕੇਸ਼ਨ ਹੈ ਜਨਾਬ ਅਮਰ ਸਾਹਿਬ ਕੋਈ ਮੁਖਤਸਰ ਦੱਸੋ ਮੁਖਤਸਰ ਇਹ ਹੈ ਕਿ ਜਾਂਦੀ ਜੇ ਮੈਨੂੰ ਤਾਂ ਇੰਜ ਹੀ ਲੱਭਿਆ ਜਾਏਗਾ ਫਰਮਣਾ ਕਰ ਛੜਿਆ ਕਿ ਤੁਹਾਡੀ ਕਮਿਊਨਿਟੀ ਤਰਫੋਂ ਹੈ ਕਿ ਆਪਣੇ ਬੱਚਿਆਂ ਨੂੰ ਬਚਾਓ ਅਦਨਾਨ ਨਾਸ਼ੀਦ ਤੇ ਇਮਤਿਆਜ਼ ਤੋਂ ਕਾਹਦੇ ਤੋਂ ਬਚਾਓ ਕਿਉਂਕਿ ਇਤਨੇ ਬੁਰੇ ਨੇ
ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਫੋਟੋਗ੍ਰਾਫੀ ਹੁੰਦੀ ਹੈ ਨਹੀਂ ਕਿਸ ਤੋਂ ਬਚਾਓ ਮੈਨੂੰ ਸਮਝ ਨਹੀਂ ਆਈ ਅਦਨਾਨ ਰਸ਼ੀਦ ਤੇ ਮੁਹੰਮਦ ਇਮਤਿਆਜ਼ ਨਹੀਂ ਨਹੀਂ ਉਹ ਨਹੀਂ ਯਾਰ ਇਤਨਾ ਜਾਲੀ ਨੋਟੀਫਿਕੇਸ਼ਨ ਤੁਸੀਂ ਪਤਾ ਨਹੀਂ ਕਿੱਥੋਂ ਫੜ ਲਏ ਹੁੰਦੇ ਹੋ ਤੂੰ ਕਹਿ ਰਹੇ ਨੇ ਆਪਣੇ ਬੱਚੇ ਨੂੰ ਪੋਰਨੋਗ੍ਰਾਫੀ ਵੀ ਨਾ ਦਿਖਾਇਆ ਕਰੋ ਚਲੋ ਉਹ ਤੇ ਤਾਰਿਕ ਬਾਈ ਤੁਹਾਡਾ ਸਾਰਾ ਦਿਨ ਇਸੇ ਮੌਜੂਦ ਦੇ ਉੱਤੇ ਲੈਕਚਰ ਹੁੰਦਾ ਹੈ ਤਾਰਿਕ ਸਾਹਿਬ ਜੋ ਉਹਨਾਂ ਨੇ ਕਿਹਾ ਉਹਨੂੰ ਉਸੇ ਤਰ੍ਹਾਂ ਲਵੋ ਨਾ ਇਸ ਤਰ੍ਹਾਂ ਨਾ ਕਰਿਆ ਕਰੋ ਹੁਣ ਵੱਡੇ ਹੋ ਜਾਓ 70-75 ਸਾਲ ਦੀ ਉਮਰ ਤੋਂ ਨਹੀਂ ਨਹੀਂ ਤਾਰਿਕ ਬਾਈ ਆਖੋ ਨਹੀਂ ਹੋਣਾ ਵੱਡਿਆਂ ਜਿੱਦ ਦੇ ਤੁਹਾਡੇ ਨਾਲ ਕੋਸ਼ਿਸ਼ ਕਰਕੇ ਵੇਖ ਲਓ ਅੱਛਾ ਇਹ ਮੈਂ ਅੱਗੇ ਅਮਰ ਨਜ਼ੀਰ ਸਾਹਿਬ ਮੈਂ ਥੋੜ੍ਹੀ ਜਿਹੀ ਗੱਲ ਕਰਨ ਆਇਆ ਸੀ ਫਿਰ ਮੈਂ ਬਿਜ਼ੀ ਹੋ ਜਾਣਾ ਜੀ ਕਰੋ ਮਤਲਬ ਮੈਂ ਇਹਨਾਂ ਨੂੰ ਅਰਜ਼ ਕਰ ਰਿਹਾ ਸੀ ਜਿਹੜਾ ਗਰੁੱਪ ਪੂਰਾ ਬੈਠਾ ਕਿ ਤੁਸੀਂ ਬਹੁਤ ਖਤਮੇ ਨਬੂਤ ਦਾ ਸਬਕ ਤੇ ਪਾਕਿਸਤਾਨੀਆਂ ਨੂੰ ਪੜ੍ਹਾ ਦਿੱਤਾ ਹੈ ਔਰ ਉਹ ਇਮਾਨ ਵਿੱਚ ਵੀ ਮਾਸ਼ਾਅੱਲਾ ਪੁਖਤਾ ਹੋ ਗਏ ਨੇ ਮੈਂ ਅੱਜ ਬੜਾ ਇੱਕ ਸੋਸ਼ਲ ਜਿਹਾ ਜਿਹੜਾ ਨਾ ਇਸ਼ੂ ਲੈ ਕੇ ਆਇਆ ਤੁਹਾਡੀ ਖਿਦਮਤ ਵਿੱਚ ਜੇ ਕਹੋਗੇ ਤਾਂ ਮੈਂ ਕਰ ਦਿੰਦਾ ਨਹੀਂ ਤਾਂ ਕੋਈ ਗੱਲ ਨਹੀਂ ਕਿਉਂਕਿ ਤਰਬੀਅਤ ਵੀ ਚਾਹੀਦੀ ਹਾਂਜੀ ਜੇ ਤੁਸੀਂ ਸੋਸ਼ਲ ਇਸ਼ੂ ਬਿਆਨ ਕਰਨਾ ਹੈ ਨਾ ਇੱਕ ਤੁਸੀਂ ਸੋਸ਼ਲ ਇਸ਼ੂ ਅੱਗੇ ਮੇਰੇ ਅੱਗੇ ਬਿਆਨ ਕੀਤਾ ਤੇ ਮੈਂ ਉਹਦੇ ਬਾਰੇ ਵੀ ਤੁਹਾਡੇ ਕੋਲ ਜਵਾਬ ਲੈਣਾ ਭਾਵੇਂ ਪਹਿਲੇ ਦੇ ਦਿਓ ਭਾਵੇਂ ਬਾਅਦ ਚ ਦੇ ਦਿਓ ਸਲਾਹ ਕਰ ਲਓ ਸੋਚ ਲਓ ਨਹੀਂ ਨਹੀਂ ਮੈਂ ਤਾਂ ਸੋਚਿਆ ਮੈਂ ਤੇ ਉਹ ਜਿਹੜਾ ਸਵਾਲ ਕਰੋਗੇ ਮੇਰੇ ਵਾਸਤੇ ਜਾ ਮੈਂ ਜ਼ਰੂਰ ਜਵਾਬ ਦਿਆਂਗਾ ਨਹੀਂ ਤੁਹਾਡੇ ਵਾਸਤੇ ਪਹਿਲਾਂ ਕਰਾਂ ਮੈਂ ਨਹੀਂ ਨਹੀਂ ਮੈਨੂੰ ਇਹ ਦੱਸੋ ਕਿ ਕੱਲ ਜਾਂ ਅੱਜ ਜਿਹੜਾ ਨਾ ਫੈਸਲਾਬਾਦ ਇੱਕ ਐਕਸੀਡੈਂਟ ਹੋਇਆ ਇੱਕ ਛੋਟੇ ਟਰੱਕ ਦਾ ਨਾ ਟਰਾਂਸਪੋਰਟਰ ਦਾ ਉਹਦੇ 'ਚ ਕੋਲਾ ਸੀ ਮਸ਼ਰੂਬ ਕੋਕਾ ਕੋਲਾ ਹੁੰਦਾ ਨਾ ਉਹ ਟਕਰਾਇਆ ਤੇ ਉਹ ਸਾਡੇ ਜਿਵੇਂ ਪਾਕਿਸਤਾਨ ਦੇ ਡਰਾਈਵਰ ਵਿਚਾਰੇ ਭਾਵੇਂ ਕਸੂਰ ਹੋਵੇ ਨਾ ਹੋਵੇ ਭੱਜ ਨੱਸ ਜਾਂਦੇ ਨੇ ਕਿਉਂਕਿ ਹਜੂਮ ਨੇ ਉਹਨੂੰ ਕੁੱਟਣਾ ਹੁੰਦਾ ਉਹ ਨੱਸ ਗਿਆ ਤੇ ਫਿਰ ਆਵਾਮ ਨੇ ਜਿਹੜੀ ਮਾਲੇ ਗਨੀਮਤ ਨੂੰ ਲੁੱਟ ਮਾਰ ਮਚਾਈ ਹੈ ਜਿਹਦੇ ਹੱਥ ਜਿਹੜਾ ਉਹ ਆਇਆ ਪੈਕ ਵਿੱਚੋਂ ਕੇ ਦੌੜਿਆ ਮੈਂ ਪੁੱਛਣਾ ਸੀ ਕਿ ਇਹ ਮਾਲੇ ਗਨੀਮਤ ਦੀ ਤਾਰੀਫ ਜਾਂਦਾ ਕਿ ਲੁੱਟ ਮਾਰ ਜਾਂਦਾ ਬਹੁਤ ਅੱਛਾ ਸਵਾਲ ਹੈ ਸੇਮ ਇਹਦੇ ਨਾਲ ਦਾ ਹੀ ਵਾਕਿਆ ਇੰਡੀਅਨ ਪੰਜਾਬ 'ਚ ਹੋਇਆ ਹੈ ਪਿਛਲੇ ਸਾਲ ਉਹ ਸਰ ਉਹ ਅੰਬ ਲੈ ਕੇ ਆ ਰਿਹਾ ਸੀ ਅੰਬਾਂ ਦੀਆਂ ਪੇਟੀਆਂ ਸਨ ਕਸ਼ਮੀਰ 'ਚੋਂ ਆ ਰਿਹਾ ਸੀ ਨਾ ਸੋਰੀ ਸੇਬਾਂ ਦੀਆਂ ਪੇਟੀਆਂ ਸਨ ਉਹ ਉੱਥੇ ਨਾ ਟਰੱਕ ਉਲਟ ਗਿਆ ਅਤੇ ਉਹ ਸਿੱਖਾਂ ਦੇ ਮੁੰਡਿਆਂ ਨੇ ਮਾਲਕ ਨਿਮਤ ਸਮਝ ਕੇ ਉਹ ਚੱਕ ਲਿਆ ਕੈਸਾ ਜਵਾਬ ਹੈ ਯਾਰ ਅਮਨ ਦੀ ਸਿੱਖ ਤੇ ਉਹ ਆਉਂਦੇ ਨੇ ਸਿੱਖ ਤੇ ਮੁਸਲਮਾਨ ਇੱਕੋ ਜਿਹੇ ਨੇ ਅਮਨ ਦੀ ਸਭ ਦਾ ਮਤਲਬ ਹੈ ਜਿਸ ਵੇਲੇ ਨਹੀਂ ਸਾਰੇ ਇੱਕੋ ਜਿਹੇ ਨੇ ਉਸ ਮਾਸ਼ਰੇ ਦੇ ਵਿੱਚ ਫਿਰ ਅੱਲਾ ਲਿਓ ਜੇ ਇੱਥੇ ਤੁਹਾਡਾ ਇਹ ਮਿਆਰ ਹੈ ਤੇ ਫਿਰ ਸਰਦਾਰ ਜਾਂ ਗੈਰ ਮੁਸਲਮ ਤੇ ਹਜ਼ੂਰ ਨਬੀ ਪਾਕ ਨੂੰ ਮੰਨਦੇ ਹੀ ਨਹੀਂ ਪਹਿਲੇ ਉਹਨਾਂ ਨੂੰ ਮੁਸਲਮਾਨ ਕਰੋ ਅਸੀਂ ਤੇ ਫਿਰ ਚਲੋ ਕੰਮ ਅਜ ਕੰਮ ਤੁਹਾਡੇ ਮੁਤਾਬਕ ਖਤਮੇ ਨਬੂਤ ਨਹੀਂ ਮੰਨਦੇ ਤੁਹਾਡੇ ਮੁਤਾਬਕ ਮੈਂ ਕੋਈ ਲੰਮੀ ਗੱਲ ਨੀ ਕੀਤੀ ਮਿੰਟ ਵੀ ਮੈਂ ਪਿਆਨਾ ਕਿ ਜਿਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਨਾ ਵੀਡੀਓ ਸਿੱਖਾਂ ਦੇ ਮੁੰਡਿਆਂ ਦੀ ਕਿ ਉਹ ਸੇਬਾਂ ਦਾ ਟਰੱਕ ਸੀ ਤੇ ਉਹ ਟਰੱਕ ਸਾਰਾ ਲੁੱਟ ਲਿਆ ਮੁੰਡਿਆਂ ਨੇ
ਉਹ ਡਰਾਈਵਰ ਜਿਹੜਾ ਉਹ ਰੋਵੇ ਵੀ ਮੇਰਾ ਤਾਂ ਨੁਕਸਾਨ ਹੋ ਗਿਆ, ਗੱਡੀ ਤਾਂ ਡਿੱਗੀ ਡਿੱਗੀ ਹੈ, ਨਾਲ ਜਿਹੜਾ ਨੁਕਸਾਨ ਮਾਲ ਦਾ ਹੋਇਆ ਮੈਂ ਕਿਸ ਤਰ੍ਹਾਂ ਭਰਾਂਗਾ। ਹਾਂਜੀ, ਇੱਥੋਂ ਯੂਰਪ ਵਿੱਚੋਂ ਜਾਂ ਅਮੈਰੀਕਾ ਵਿੱਚੋਂ ਕੋਈ ਮੁੰਡਾ ਇਸ ਤਰ੍ਹਾਂ ਸਿੱਖਾਂ ਦੇ ਅਤੇ ਉਹਨਾਂ ਉਹਨੂੰ ਪੈਸੇ ਮੁੰਡਿਆਂ ਨੇ ਰਲ ਮਿਲ ਕੇ ਟੋਰ ਕੇ ਅਤੇ ਉਹਨਾਂ ਆਖਿਆ ਤੇਰਾ ਜਿਹੜਾ ਸੇਬਾਂ ਦਾ ਨੁਕਸਾਨ ਹੋਇਆ ਨਾ ਸਾਡੇ ਮੁੰਡਿਆਂ ਨੇ ਕੀਤਾ, ਉਹ ਅਸੀਂ ਭਰ ਦਿਆਂਗੇ। ਠੀਕ ਹੋ ਗਿਆ, ਉਹਨਾਂ ਭਰ ਵੀ ਦਿੱਤਾ, ਬਹੁਤ ਅੱਛਾ ਕੀਤਾ। ਇਹ ਜਿਹੜਾ ਕੰਮ ਕੱਲ੍ਹ ਹੋਇਆ ਹੈ ਇਹ ਵੀ ਸੋਸ਼ਲ ਮੀਡੀਆ 'ਤੇ ਵਾਇਰਲ ਹੋਣ ਦਿਓ, ਹੋ ਸਕਦਾ ਕਿ ਅਗਰ ਕਿਸੇ ਦਾ ਇਸ ਤਰ੍ਹਾਂ ਦਾ ਕੋਈ ਨੁਕਸਾਨ ਹੋਇਆ ਤਾਂ ਅੱਲਾਹ ਤਾਲਾ ਜਜ਼ਬਾ ਇਮਾਨੀ ਦੇਵੇ ਕਿਸੇ ਨੂੰ ਅਤੇ ਉਹ ਮਜ਼ਦੂਰ ਦਾ ਖਰਚਾ ਪੂਰਾ ਕਰ ਦੇਵੇ। ਲੇਕਿਨ ਇੱਕ ਮੈਨੂੰ ਯਕੀਨ ਨੇ ਕਿ ਉਹ ਜਿਹੜੇ ਨੇ ਨਾ ਸਿੱਖ, ਉਹਨਾਂ ਨੇ ਪਹਿਲੇ ਵਾਲੀ ਵੀਡੀਓ ਘੱਟ ਅਤੇ ਦੂਜੇ ਵਾਲੀ ਜ਼ਿਆਦਾ ਸ਼ੇਅਰ ਕੀਤੀ ਹੈ ਅਤੇ ਜ਼ਿਆਦਾ ਵਾਇਰਲ ਕੀਤੀ ਹੈ, ਬਲਕਿ ਉਹਨਾਂ ਦੇ ਟੀਵੀ 'ਤੇ ਖਬਰ ਚੱਲੀ ਹੈ। ਹਾਂਜੀ, ਵਧੀਆ ਵਾਕਿਆ ਹੋਇਆ ਅਤੇ ਜਿਹੜੇ ਇੰਡੀਅਨ ਪੰਜਾਬੀ ਨੇ ਉਹਨਾਂ ਨੇ ਉਹਦਾ ਪਰਤ ਭਰਿਆ। ਬਿਲਕੁਲ ਸਹੀ, ਬਹੁਤ ਅੱਛਾ। ਮੈਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਉਹ ਨਹੀਂ ਕਰਨਾ, ਅਗਰ ਇਹ ਕੰਮ ਹੋ ਗਿਆ ਨਾ ਤੁਸੀਂ ਇਹ ਨਹੀਂ ਕਰਨਾ, ਕਿਉਂਕਿ ਤੁਸੀਂ ਮੈਨੂੰ ਇੱਕ ਹਫ਼ਤਾ ਪਹਿਲੇ ਵੀਡੀਓ ਟੋਰੀ ਸੀ ਕਿ ਊਠ ਦੀ ਲੱਤ ਵੱਢ ਕੱਤੀ। ਬਿਲਕੁਲ ਟੋਰੀ ਸੀ, ਲੇਕਿਨ ਜਿਸ ਵੇਲੇ ਉਸ ਊਠ ਦੇ ਵਾਸਤੇ ਲੱਤ ਇੰਡੀਆ ਤੋਂ ਬਣ ਕੇ ਆ ਰਹੀ ਹੈ, ਹਾਂਜੀ ਅਨਾਊਂਸਮੈਂਟ ਹੋਈ ਹੈ, ਔਰ ਉਹਨੂੰ ਊਠ ਨੂੰ ਕਰਾਚੀ ਖੜ ਕੇ ਸਪੈਸ਼ਲ ਪ੍ਰੋਟੈਕਸ਼ਨ ਵਿੱਚ, ਜਾਨਵਰਾਂ ਦਾ ਜਿਹੜਾ ਸਪੈਸ਼ਲ ਪ੍ਰੋਟੈਕਸ਼ਨ ਦਾ ਅਦਾਰਾ ਹੈ ਹਾਂਜੀ ਉਹਦੇ 'ਚ ਉਹਨੂੰ ਰੱਖਿਆ ਗਿਆ, ਔਰ ਉਹਦੇ ਵਾਸਤੇ ਲੱਤ ਮੰਗਵਾਈ ਜਾ ਰਹੀ ਹੈ। ਹਾਂਜੀ, ਇਸ ਪਾਕਿਸਤਾਨੀ ਇਕਦਾਮ ਦਾ ਤੁਸੀਂ ਮੇਰੇ ਅੱਗੇ ਜ਼ਿਕਰ ਨਹੀਂ ਕੀਤਾ। ਦੇਖੋ ਇਸ ਇਕਦਾਮ ਦਾ, ਇਸ ਤੋਂ ਬਾਅਦ ਮੈਂ ਉਹਦਾ ਵਾਵੇਲਾ ਕੀਤਾ ਜੀ, ਤੁਸੀਂ ਊਠ ਨਾਲ ਕੀ ਕੀਤਾ ਪਹਿਲੀ ਗੱਲ ਤਾਂ, ਮੈਂ ਉਸ ਤੋਂ ਬਾਅਦ ਕੋਈ ਉਹਦੇ 'ਤੇ ਇਤਜਾਜ ਕੀਤਾ ਹੋਵੇ ਤੇ ਭਾਈ ਜੀ ਤੁਸੀਂ ਕੌਮ ਦੀ ਤਰਬੀਅਤ ਕਰੋ, ਮੇਰਾ ਮੇਨ ਮਕਸਦ ਇਹ ਸੀ ਨਾ ਕੌਮ ਦੀ ਤਰਬੀਅਤ ਕਰੋ, ਉਹਦੇ ਹੁਣ ਹਕੂਮਤ ਦੀ ਮਿਹਰਬਾਨੀ ਹੈ ਜਿਨ੍ਹਾਂ ਨੇ ਉਹਨੂੰ ਉੱਥੇ ਪਹੁੰਚਾ ਦਿੱਤਾ, ਵਰਨਾ ਇੱਥੇ ਸਾਡੇ ਜਿਹੜੇ ਬੜੇ ਬੜੇ ਮੁਅੱਜ਼ਜ਼ੀਨ ਹੈਗੇ ਨੇ ਸਮੇਤ ਤੁਹਾਡੇ, ਤੁਸੀਂ ਇਹੀ ਕਿਹਾ ਕਿ ਊਂਠ ਦੀ ਤਾਂ ਕਿਸਮਤ 'ਚ ਹੀ ਹੈ ਕਿ ਉਹਨੇ ਜ਼ਿਬਾ ਹੋਣਾ, ਉਹ ਖਾਕ ਵੀ ਜਾਣਾ। ਦੇਖੋ ਗੱਲ ਸੁਣੋ, ਮੇਰੀ ਗੱਲ ਸੁਣੋ ਹੁਣ, ਹਜ਼ੂਰ ਨਬੀ ਪਾਕ ਦੇ ਕੰਧੇ 'ਤੇ ਇੱਕ ਊਂਠ ਨੇ ਆ ਕੇ ਜਿਸਲੇ ਇਹ ਸੁਣਨ 'ਚ ਆਇਆ ਹੋਇਆ ਕਿ ਆ ਕੇ ਜਿਸਲੇ ਉਹ ਸ਼ਿਕਾਇਤ ਕੀਤੀ ਸੀ ਤੇ ਉਹਨਾਂ ਨੇ ਮਾਲਕ ਨੂੰ ਤੰਬੀਹ ਕੀਤੀ। ਹਾਂਜੀ, ਉਹਨੂੰ ਤੰਬੀਹ ਕੀਤੀ। ਸੁਣੀ ਸੁਣਾਈ ਗੱਲ ਨਾ ਕਰੋ। ਨਹੀਂ ਨਹੀਂ, ਇਹ ਇਹ ਮਸ਼ਹੂਰ ਹੈਗੀ ਗੱਲ, ਸੁਣੀ ਸੁਣਾਈ ਮਸ਼ਹੂਰ ਗੱਲਾਂ ਤੇ 14ਵੀਂ ਸਦੀ 'ਚ ਮਾਮਿੰਦੀ ਨੇ ਆਪਣੇ ਵੀ ਬਣੀ। ਨਹੀਂ, ਰਹਿਮਤ ਆਲਮ ਐਵੇਂ ਤੇ ਨਹੀਂ ਨਾ ਕੋਈ ਬਣ ਜਾਂਦਾ, ਆਖਰ ਉਹਦਾ ਕੋਈ ਕਰੈਕਟਰ ਹੁੰਦਾ, ਕੋਈ ਉਹਦੀ ਸਫਾਤ ਹੁੰਦੀਆਂ ਨੇ। ਨਹੀਂ, ਉਹ ਰਹਿਮਤੁਲ ਆਲਮੀਨ ਉਂਝ ਵੀ ਹਨ ਨੇ, ਤਕਲੀਫ ਮੁਬਤਲਾ ਕਰ ਦੇਣਾ, ਉਹ ਸਫਾਕੀ ਹੈ ਜਾਂ ਨਹੀਂ, ਤੇ ਮੈਂ ਦੁਬਾਰਾ ਆ ਕੇ ਤੁਹਾਡੇ ਨਾਲ ਗੱਲ ਕਰਨਾ। ਹੁਣ ਤੇ ਮੈਂ ਗਾਹਕ ਚੁੱਕਾਂਗਾ। ਇਹ ਬੰਦੇ ਫੜੇ ਗਏ ਨੇ, ਪੰਜ ਬੰਦੇ, ਸੋਰੀ, ਜਿਨ੍ਹਾਂ ਬੰਦਿਆਂ ਦੀ ਉਹਦੀ ਲੱਤ ਵੱਢੀ ਹੈ ਵਡੇਰੇ ਨੇ, ਉਹਦਾ ਮੁੰਡਾ ਵੀ ਫੜਿਆ ਗਿਆ, ਚਾਰ ਬੰਦੇ ਨਾਲ ਹੋਰ ਵੀ ਅਰੈਸਟ ਹੋ ਗਏ ਨੇ, ਗੌਰਮੈਂਟ ਨੇ ਹਾਈ ਲੈਵਲ 'ਤੇ ਉਹਦਾ ਐਕਸ਼ਨ ਲਿਆ, ਉਹਦੇ ਵਾਸਤੇ ਲੱਤ ਮੰਗਵਾਈ ਜਾ ਰਹੀ ਹੈ, ਉਹਨੂੰ ਸਪੈਸ਼ਲ ਪ੍ਰੋਟੈਕਸ਼ਨ 'ਚ ਰੱਖਿਆ ਜਾ ਰਿਹਾ। ਜਿੱਥੇ ਤੁਸੀਂ ਇਹ ਜ਼ਹਿਰੀਲਾ ਪ੍ਰਾਪੋਗੰਡਾ ਕਰਕੇ ਅਤੇ ਪੂਰੀ ਪਾਕਿਸਤਾਨੀ ਕੌਮ ਦਾ ਮੂੰਹ ਕਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ,
ਕਿ ਦੇਖੋ ਕੌਮ ਦੀ ਕੀ ਮੈਂਟੈਲਿਟੀ ਹੈ, ਦੇਖੋ ਕੌਮ ਕਿੰਨੀ ਸੰਗ ਦੇਲੇ, ਦੇਖੋ ਕੌਮ ਕਿੰਨੀ। ਉੱਥੇ ਤੁਹਾਨੂੰ ਇਹ ਵੀ ਪ੍ਰੋਪਾਗੈਂਡਾ ਕਰਨਾ ਚਾਹੀਦਾ ਸੀ ਕਿ ਕੌਮ ਦੇਖੋ ਕਿਤਨੀ ਜਾਨਵਰਾਂ ਨਾਲ ਹਮਦਰਦੀ ਰੱਖਦੀ ਹੈ, ਦੇਖੋ ਉਹਦੇ ਵਾਸਤੇ ਕਿੰਨਾ ਤਰੱਦਦ ਕੀਤਾ ਜਾ ਰਿਹਾ। ਊਠ ਦੀ ਲੱਤ ਲੱਗਣ ਦਾ ਤਸੱਵਰ ਹੀ ਨਹੀਂ ਪਾਇਆ ਜਾਂਦਾ, ਲੇਕਿਨ ਇਹ ਤੁਹਾਡੇ ਨਸੀਬਾਂ 'ਚ ਨਹੀਂ। ਤੁਸਾਂ ਤਾਂ ਮਾੜੀ ਗੱਲ ਪ੍ਰੋਪੇਗੇਟ ਕਰਨੀ ਹੈ, ਚੰਗੀ ਗੱਲ ਕੋਈ ਪਾਕਿਸਤਾਨ ਦੀ ਉਹ ਤੁਸਾਂ ਵਾਇਰਲ ਨਹੀਂ ਕਰਨੀ। ਅਮਰ ਭਾਈ, ਕੌਮ ਰਹਿਮਦਿਲ ਹੁੰਦੀ ਅਤੇ ਉਸ ਊਂਠ ਨੂੰ ਹਲਾਲ ਕਰਕੇ ਅਤੇ ਉਹਦੇ ਤਿੱਕੇ ਚਿੱਕੇ ਬਣਾ ਕੇ ਖਾ ਲੈਂਦੀ, ਜ਼ਿਆਦਾ ਬਿਹਤਰ ਸੀ। ਨਹੀਂ ਅਮਰ ਭਾਈ, ਇਹ ਦਾ ਖਰਚਾ ਕੀਤਾ ਉਹ ਕਿਤੇ ਹੋਰ ਲਗਾਉਂਦੇ। ਇਹ ਪੁੱਛੋ ਕਿ ਜਿਹੜਾ ਉਹਦੇ ਤੇ ਵੀਡੀਓਜ਼ ਔਰ ਵਲੌਗ ਚੱਲਦੇ ਨੇ ਉਹਨਾਂ ਦੀ ਸਪੋਰਟ ਦੇ ਵਿੱਚ ਲੋਕ ਆ, ਉਹ ਮਤਲਬ ਕਿੱਥੇ ਦੇ ਨੇ, ਇਸਰਾਈਲ ਦੇ ਨੇ ਜਾਂ ਉਹ ਇੰਗਲੈਂਡ ਦੇ ਨੇ, ਜਰਮਨੀ, ਕਿੱਥੇ ਦੇ ਲੋਕ ਨੇ ਜਿਹੜੇ ਉਹ ਵੀਡੀਓ ਤੇ ਵੀਡੀਓ ਬਣਾ ਰਹੇ ਨੇ ਉਹਦੇ ਤੇ? ਸਾਰੇ ਪਾਕਿਸਤਾਨ। ਨਹੀਂ ਨਹੀਂ, ਉਹ ਕੋਈ ਕੰਮ ਮਿਰਜ਼ਈ ਹੈ, ਮਿਰਜ਼ਾ ਸਾਹਿਬ ਦਾ ਸ਼ਾਗਿਰਦ ਹੈ ਤੇ ਉਹ ਆ ਕੇ ਉਹਦੇ ਤੇ ਵਲੌਗ ਜਿਹੜੇ 100 ਤੇ 700 ਵੀ ਟੱਪ ਗਿਆ ਹੈ, ਉਹ ਲੋਕ ਉਹਦੇ ਨਾਲ ਇੰਨਾ ਮਤਲਬ ਕਰ ਰਹੇ ਨੇ। ਔਰ ਉਸ ਬੰਦੇ ਨੂੰ ਅਰੈਸਟ ਵੀ ਕੀਤਾ ਗਿਆ ਹੈ, ਇਹਨਾਂ ਦੀ ਅੱਗ ਨਹੀਂ ਠੰਡੀ ਹੁੰਦੀ। ਕਿਉਂ? ਮਸਲਾ ਪਹਿਲਾਂ ਕੀ ਆ, ਇਹ ਇਹੋ ਜਿਹੀਆਂ ਗੱਲਾਂ ਕਰਕੇ, ਪ੍ਰੋਪੇਗੈਂਡਾ ਕਰਕੇ ਤੇ ਸਾਡੀ ਜਿਹੜੀ ਤਵੱਜੋ ਨਾ ਹਟਾਉਣਾ ਚਾਹੁੰਦੇ ਕਿ ਇਹ ਸਾਡੇ ਨਾਲ ਕਿਤਾਬ ਤੇ ਗੱਲ ਨਾ ਕਰਨ, ਮਿਰਜ਼ਾ ਸਾਹਿਬ ਤੇ ਗੱਲ ਨਾ ਕਰਨ, ਉਹਨਾਂ ਦੀ ਨਿੰਬਤ ਦੇ ਦਾਅਵੇ ਤੇ ਗੱਲ ਨਾ ਕਰਨ, ਬਸ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਤੇ ਕਿਸੇ ਤਰ੍ਹਾਂ ਕਿਸੇ ਤਰੀਕੇ ਨੂੰ ਅਸੀਂ ਪਾਕਿਸਤਾਨ ਨੂੰ ਮਲਾਮਤ ਕਰੀਏ। ਤੁਸੀਂ ਜਵਾਬ ਦਿੱਤਾ ਨਾ ਉਹਦੇ, ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਸਿੱਖ ਜਿਹੜੇ ਨੇ ਉਹ ਤੇ ਵਿਚਾਰੇ ਇਕੱਠਾ ਕਰਕੇ ਲੁੱਕ ਆਫਟਰ ਕਰ ਲੈਂਦੇ ਨੇ ਆਪਣੇ ਬੰਦੇ ਦੀ, ਤੇ ਇਹ ਨਾ ਕੀਤੀ ਹੋਈ ਤੇ ਉਹ ਵੀ ਉਲਟ ਪੈ ਜਾਣਾ? ਤੇ ਦੂਸਰੀ ਗੱਲ ਇਹ ਵੇ, ਉਹਨਾਂ ਦਾ ਤੇ ਆਪਣਾ ਅਸੀਂ ਸੇਬਾਂ ਦਾ ਬਾਗ ਜਾਂ ਸੇਬ ਆਪਣੇ ਸਨ, ਤੇ ਇਹ ਜਿਹੜਾ ਯਹੂਦੀਆਂ ਦਾ ਹੀ ਕੋਕ ਤੇ ਸੈਵਨ ਅਪ, ਇਹਦਾ ਕੀ ਬਣੇਦਾ? ਇਹ ਤੇ ਮਾਲੀ ਗਨੀਮਤ ਵਿੱਚ ਆਉਂਦੀ। ਮੌਲਵੀ ਸਾਹਿਬ, ਛੋਟੀ ਜਿਹੀ ਗੱਲ ਹੈ, ਮੈਂ ਨਜ਼ਫ ਯਾਰ ਇੱਕ ਮਿੰਟ, ਕਾਫੀ ਦੇਰ ਤੋਂ ਮੇਰੀ ਰਾਤੀ ਇਬਨੇ ਮਾਜਾ ਨਾਲ ਮੇਰਾ ਕੀ ਮੁਕਾਲਮਾ ਹੋਇਆ ਉੱਥੇ ਮੀਆਂ ਸਾਹਿਬ ਦੀ ਬਰੋਡ? ਮੈਂ ਰਾਜਾ ਸਾਹਿਬ ਬਾਅਦ ਵਿੱਚ ਨਾ ਥੋੜੀ ਦੇਰ ਸੁਣਿਆ, ਉਸ ਤੋਂ ਬਾਅਦ ਮੈਂ ਤਾਂ ਸੋ ਗਿਆ ਸਾਂ। ਤੁਹਾਡਾ ਬਿਲਕੁਲ ਗਲਤ ਮੌਕਫ ਸੀ, ਉਹਦਾ ਮੈਂ ਜਵਾਬ ਦੇਣਾ ਸੀ ਤੇ ਮੀਆਂ ਸਾਹਿਬ ਦੇਣ ਨਹੀਂ ਦਿੱਤਾ ਤੇ ਮੈਂ ਫਿਰ ਥੱਲੇ ਲੈ ਗਿਆ। ਉਸਦਾ ਕੀ ਮੌਕਫ ਸੀ ਤੇ ਮੇਰਾ ਕੀ ਗਲਤ ਮੌਕਫ? ਚਲੋ ਹੁਣ ਸਮਝਾ ਦਿਓ। ਖੈਰ, ਉਹਦਾ ਮੌਕਫ ਇਹ ਵੇ ਕਿ ਇੱਥੇ ਅਸੀਂ ਜਿਹੜੇ ਨੀ ਗੋਰੇ ਹੁੰਦੇ ਨੇ, ਇਹਨਾਂ ਦੀ ਸਖ਼ਤ ਤਰੀਨ ਇਹਨਾਂ ਦੇ ਆਰਟੀਕਲ ਲਿਖੇ ਹੁੰਦੇ ਨੇ ਆਪਣੇ ਮੁਲਕ ਦੀ ਬਿਹਤਰੀ ਵਾਸਤੇ। ਔਰ ਅਸੀਂ ਅਗਰ ਆਪਣੇ ਮੁਲਕ ਦੀ ਬਿਹਤਰੀ ਵਾਸਤੇ ਗੱਲ ਕਰੀਏ ਤਾਂ ਤੁਹਾਡੇ ਮੁਲਕ ਦੁਸ਼ਮਣੀ ਹੈ, ਲੇਕਿਨ ਅਗਰ ਰਾਜਾ ਸਾਹਿਬ ਕਰਨ ਤਾਂ, ਕਿਉਂਕਿ ਤੁਹਾਨੂੰ ਜਮਾਂਦਰੂ ਸਰਟੀਫਿਕੇਟ ਮਿਲਿਆ ਮੁਹੱਬੇ ਵਤਨੀ ਦਾ, ਇਸ ਵਾਸਤੇ ਤੁਸੀਂ ਜੋ ਮਰਜ਼ੀ ਕਹਿ ਲਓ ਕਿ ਪਾਕਿਸਤਾਨ ਦੇ ਮਸਾਇਲ ਨੇ ਇੱਥੇ ਕੋਈ ਹੋਣੇ ਚਾਹੀਦੇ ਨੇ, ਲੇਕਿਨ ਜਦੋਂ ਜਮਾਤ ਅਹਿਮਦੀਆ ਦਾ ਮੈਂਬਰ ਗੱਲ ਕਰੇ, ਕਿਉਂਕਿ ਜਮਾਂਦਰੂ ਇਹਨਾਂ ਨੂੰ ਗੱਦਾਰ ਕਰਾਰ ਦੇ ਦਿੱਤਾ ਗਿਆ ਵੀ, ਇਸ ਵਜ੍ਹਾ ਤੋਂ ਉਹ ਪਾਕਿਸਤਾਨ ਦੀ ਬਦਨਾਮੀ ਹੋ ਜਾਂਦੀ ਹੈ। ਨਹੀਂ, ਉਸ ਤੇ ਗੱਲ ਕੀਤੀ ਨਹੀਂ ਸੀ ਇਬਨੇ ਮਾਜਾ ਨੇ ਤਾਂ, ਉਹ ਜਿਤਨੀ ਗੱਲ ਕੌਮ ਹੈ, ਜਿਤਨੀ ਇਹ ਬੁਰੀ ਕੌਮ ਹੈ, ਜਿਤਨੇ ਇਹ ਇਹਨਾਂ ਚ ਬੁਰਾ ਗੱਲ, ਉਹ ਉੱਥੇ ਦੇ ਮਸਾਇਲ ਦਾ ਕਰ ਰਿਹਾ ਸੀ, ਮਸਾਇਲ ਦਾ ਜ਼ਿਕਰ ਕਰ ਰਿਹਾ ਸੀ ਜੀ। ਰਾਜਾ ਸਾਹਿਬ ਮੇਰੀ ਗੱਲ ਸੁਣੋ, ਵਨ ਸੈਕਿੰਡ, ਅਦਾਲਤੀ ਸਿਸਟਮ ਦੀ ਗੱਲ ਕਰ ਰਹੇ ਸੀ, ਜੋ ਉੱਥੇ ਅਦਾਲਤੀ ਸਿਸਟਮ ਹੈ। ਮੌਲਵੀ ਸਾਹਿਬ ਮੇਰੀ ਗੱਲ ਸੁਣ ਲਓ, ਮੈਨੂੰ ਬਲਾਦ ਸਾਹਿਬ ਠਹਿਰ ਜਾਓ ਪਲੀਜ਼, ਇੱਕ ਮਿੰਟ ਠਹਿਰ ਜਾਓ। ਗੱਲ ਇਹ ਵੇ ਕਿ ਅਦਾਲਤੀ ਸਿਸਟਮ ਨੂੰ ਸੁਧਾਰਨਾ ਕਿਸੇ ਜਿਹੜੀ ਕੌਮ ਇਹ ਕਹਿ ਰਹੀ ਹੈ, ਬਹਿ ਕੇ ਤੁਹਾਡੇ ਸਾਹਮਣੇ, ਔਰ ਤੁਸੀਂ ਆਪੋ ਵਾਰ ਵਾਰ ਲਿਖ ਰਹੇ ਹੋ ਸੋ ਨੀਚੇ ਕਿ ਉਹ ਫੋਟੋ ਕਾਪੀ ਰੁਸਲਾ ਕੌਣੀ ਸੀ ਉੱਥੇ,
ਇਹ ਝੂਠ ਬੋਲਦੇ ਨੇ ਨਾ, ਕਾਪੀ ਕਿੱਥੋਂ ਕਰਾ ਲਈ? ਨਹੀਂ ਮੈਂ ਨਹੀਂ ਸਾਂ ਲਿਖਿਆ, ਮੈਂ ਤਾਂ ਉਹੀ ਕਹਿ ਰਿਹਾ ਸਾਂ ਕਿ ਫੋਟੋ ਕਾਪੀ ਉੱਥੇ ਜਿਹੜੀਆਂ ਵੀ ਕਾਪੀ। ਹਾਂਜੀ ਯਾਰ ਮਨੂ ਸਾਹਿਬ ਕਿਉਂ ਇਤਨਾ ਝੂਠ ਬੋਲਦੇ ਹੋ ਤੁਸੀਂ? ਮੈਂ ਉਹਨਾਂ ਨੂੰ ਖੁਦਾ ਦਿਓ ਬੰਦੇ ਹੋ, ਕਾਪੀ ਲੈ ਲਓ ਜਾ ਕੇ ਰਿਕਾਰਡਿੰਗ ਉਹਨਾਂ ਕੋਲੋਂ। ਮੈਂ ਬਾਰ ਬਾਰ ਕਹਿ ਰਿਹਾ ਸਾਂ, ਜਿਹੜੇ ਫੋਟੋ ਕਾਪੀ ਕਹਿ ਰਹੇ ਸਾਂ ਨਹੀਂ ਸੀ, ਤੇ ਮੈਂ ਕਹਿ ਰਿਹਾ ਸਾਂ ਖੁਦਾ ਦਿਓ ਬੰਦੇ ਹੋ। ਜਮਾਤ ਨੇ ਖੁਦ ਕਾਪੀਆਂ ਕਰਾ ਕੇ ਦਿੱਤੀਆਂ ਨੇ ਪੂਰੇ ਸਾਰੇ ਮੈਂਬਰਾਂ ਨੂੰ, ਤੇ ਕਿਵੇਂ ਤੁਸੀਂ ਕਹਿ ਰਹੇ ਹੋ? ਤੁਸੀਂ ਮੇਰੀ ਤਾਰੀਫ ਤੇ ਥੱਲੇ ਪੜਨੀ ਸੀ। ਮੈਂ ਤੁਹਾਨੂੰ ਇਹੀ ਕਹਿ ਰਿਹਾ ਨਾ ਭਈ ਉਹ ਕੌਮ ਸਾਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ, ਜਿਹਨੂੰ ਇਹ ਵੀ ਇਹ ਸ਼ੱਕ ਕਰ ਰਿਹਾ ਨਾ ਫੋਟੋ ਕਾਪੀਅਰ ਨਹੀਂ ਸੀ। ਉਸੇ ਮੁਆਸ਼ਰੇ ਦੇ ਬੰਦੇ ਨੇ ਨਾ, ਤੁਸੀਂ ਕੋ ਸਾਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ, ਤੁਹਾਨੂੰ ਕਿਉਂ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਨੇ? ਆਪਣੇ ਆਪ ਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੁਹਾਡੇ ਜਮਾਤ ਦਾ ਇਲਮੀ ਲੈਵਲ ਮੈਂ ਇਹ ਕਹਿ ਰਿਹਾ, ਤੁਸੀਂ ਹਰ ਗੱਲ 'ਚ ਵਾਰ ਵਾਰ ਕਹਿ ਰਹੇ ਸੋ ਕਿ ਕਿਉਂ ਤੁਸੀਂ ਆਪਣੀ ਗਲਤ ਗੱਲ ਕਰ ਰਹੇ ਹੋ। ਮੈਂ ਤੁਹਾਨੂੰ ਇਹ ਕਹਿ ਰਿਹਾ ਭਈ ਉਹ ਆਪਣੇ ਆਪ ਨੂੰ ਤਾਂ ਪਹਿਲਾਂ ਸੁਧਾਰ ਲਵਣਾ। ਤੁਸੀਂ ਮੈਨੂੰ ਇਹ ਦੱਸੋ ਯਾਰ, ਤੁਸੀਂ ਉਹਨਾਂ ਦੇ ਤਨਕੀਦ ਕਰੋ, ਉਹ ਤੁਹਾਡੇ ਤੇ ਤਨਕੀਦ ਕਰਨ, ਲੇਕਿਨ ਇਹ ਜਿਹੜਾ ਸਰਟੀਫਿਕੇਟ ਵਾਲਾ ਕੰਮ ਹੈ ਨਾ, ਮੈਂ ਤੇ ਹੁਣ ਨਹੀਂ ਨੇ ਬਚਪਨ ਤੋਂ ਸੁਣਦਾ ਆ ਰਿਹਾ ਵਾਂ, ਤੇ ਮੈਂ ਤੇ ਮਜ਼ਾਕ ਤੋਂ ਬਾਅਦ ਕੁਝ ਨਹੀਂ ਸਮਝਦਾ। ਮੌਲਵੀ ਸਾਹਿਬ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਸਿਰਫ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਇੰਗਲੈਂਡ ਵਿੱਚ ਹੋ, ਜਿਸਾ ਮੈਨੂੰ ਮੇਰੇ ਇਲਮ ਦੇ ਮੁਤਾਬਕ, ਠੀਕ ਹੈ ਜੀ ਜੀ, ਤੁਸੀਂ ਕੋਈ ਕੋਈ ਬੁਰਾਈ ਕਦਾਂ ਨਹੀਂ ਤੱਕੀ ਬ੍ਰਿਟਿਸ਼ ਮਾਸ਼ਰੇ ਵਿੱਚ? ਹਰ ਜਗ੍ਹਾ ਦੀ ਤੱਕੀ ਦੀਆਂ ਨੇ, ਤੁਹਾਡੇ ਬਾਰੇ ਗੱਲ ਵੀ ਕਰੀ ਦੀ ਨਹੀਂ ਤੁਸੀਂ? ਅੱਜ ਤੱਕ ਕੋਈ ਇੰਗਲੈਂਡ ਦਾ ਕੋਈ ਐਗਜ਼ਾਮਪਲ ਲਾਣ ਕੇ ਦਿੱਤਾ? ਕਦੇ ਤੁਸੀਂ ਊਂਟ ਦੀ ਲੱਤ ਚੁੱਕ ਕੇ ਲੈ ਆਉਂਦੇ ਹੋ, ਕਦੇ ਤੁਸੀਂ ਐਕਸੀਡੈਂਟ ਦਾ ਲੈ ਆਉਂਦੇ ਹੋ? ਜਿਤਨਾ ਮੈਂ ਜਜ਼ਬਾਤੀ ਆ ਨਾ ਪਾਕਿਸਤਾਨ ਵਾਸਤੇ, ਤੁਸੀਂ ਸੋਚ ਨਹੀਂ ਸਕਦੇ। ਮੇਰੇ ਕੁਲੀਗ ਯਕੀਨ ਕਰੋ ਆਉਂਦੇ ਨੇ ਕਿ ਤੂੰ ਤੈਨੂੰ ਤਾਂ ਬੈਸਟ ਟੂਰਿਸਟ ਹੋਣਾ ਚਾਹੀਦਾ ਮਿਨਿਸਟਰ ਤੈਨੂੰ। ਉਹਦੇ ਵਾਸਤੇ ਮੈਂ ਆਪਣੀ ਗੱਲ ਕਰਨਾ ਵਾਂ, ਮੈਂ ਨਹੀਂ ਸੀ ਵੇਖਿਆ ਕਿ ਮੈਂ ਇੱਥੇ ਆ ਕੇ ਆਪਣੇ ਬੱਚਿਆਂ ਨੂੰ ਰੱਖਾਂਗਾ ਯੂਕੇ ਦੇ ਵਿੱਚ। ਇਸ ਵਜ੍ਹਾ ਤੋਂ ਮੇਰੀ ਜਿੱਥੇ ਮੇਰੇ ਸੈਂਟੀਮੈਂਟਸ ਨੇ, ਜਿਹਦੇ ਨਾਲ ਮੇਰੇ ਜਜ਼ਬਾਤ ਨੇ, ਮੈਨੂੰ ਮੈਂ ਤਾਂ ਉਹਦੇ ਬਾਰੇ ਗੱਲ ਕਰਨੀ। ਛੋਟੀ ਜਿਹੀ ਗੱਲ ਮੇਰੀ ਵੀ ਕਰੋ, ਮੇਰੀ ਵੀ ਸੁਣੋ ਛੋਟੀ ਜੀ ਜੀ ਸੁਣਾਓ। ਬੜੀ ਬਹੁਤ ਹੀ ਛੋਟੀ। ਕੱਲ੍ਹ ਤੈਰ ਖਾਨ ਸਾਹਿਬ ਨੇ ਕਿਹਾ ਸੀ 40,000 ਲੈ ਕੇ ਤੁਸੀਂ ਐਮ ਦੀ ਭਰਤੀ ਕਰਦੇ ਹੋ, ਐਗਰੀ ਔਰ ਡਿਸਐਗਰੀ? ਮੌਲੀ ਸਾਹਿਬ ਮੇਰੇ ਕੋਲ ਸਵਾਲ ਪੁੱਛਿਆ ਜਾ ਰਿਹਾ? ਹਾਂਜੀ। ਕਿਹਨੇ ਆਖਿਆ ਵੇ? ਤੈਰ ਖਾਨ, ਤੁਸੀਂ ਹੁਸੈਨੀ ਦੀ ਬਰਾੜ ਤੇ ਮੌਜੂਦ ਹੋ। ਤੈਰ ਖਾਨ ਸਾਹਿਬ, ਅੱਛਾ ਤੈਰ ਖਾਨ ਸਾਹਿਬ ਆਖਿਆ 40,000 ਦੇ ਕੇ ਤੇ ਕੀ ਕਰਦੇ ਨੇ? ਐਮ ਦੀ ਭਰਤੀ ਕਰਦੇ ਹੋ ਤੁਸੀਂ, ਸਾਰੇ ਜਾਲੀ ਨੇ। ਬਸ ਕਦੀ ਕਦੀ ਟਾਇਰ ਆਟ ਖੁੱਲ ਜਾਂਦਾ ਹੈ ਤੇ ਫਿਰ ਗੱਡੀ ਦਾ ਪਤਾ ਨਹੀਂ ਚੱਲਦਾ ਕਿਹੜੇ ਪਾਸੇ ਟੁਰ ਗਈ ਹੈ। ਉਹ ਮੋਟਰਵੇ ਦੇ ਉੱਤੇ ਤੇ ਬ੍ਰੇਕਰ ਲੱਗੇ ਹੁੰਦੇ ਨੇ, ਪਾਕਿਸਤਾਨ ਮੋਟਰਵੇ ਦੇ ਉੱਤੇ ਨਾ, ਮਤਲਬ ਤੁਸੀਂ ਇਸ ਗੱਲ ਨੂੰ ਨਹੀਂ ਮੰਨਦੇ। ਤੇ ਜਿਹੜਾ ਕਾਲੂ ਨੇ ਕਿਹਾ ਇਮਾਮ ਅਲੀ ਮਕਾਮ ਹਜ਼ਰਤ ਅਲੀ ਦੇ ਬਾਰੇ ਜੋ ਕੁਝ ਉਸਨੇ ਬਕਵਾਸਾਤ ਕੀਤੀਆਂ, ਉਹ ਵੀ ਤੁਹਾਡੀ ਤਾਲੀਮ ਦਾ ਹਿੱਸਾ ਹੀ ਹੈ? ਤੁਸੀਂ ਡਿਸਐਗਰੀ ਕਰਦੇ ਹੋ ਉਹਨਾਂ ਦੇ ਨਾਲ? ਯਾਰ ਅਜੀਬ ਲੋਕ ਹੋ ਯਾਰ। ਉਸ ਨੂੰ ਮਲਾਉਣ ਦਾ ਨਾਮ ਨਾ ਲਓ, ਮੈਨੂੰ ਆਖੇਗਾ ਦੱਸੇਗਾ ਕਿ ਬਲਾਸਮੀ ਕੀ ਹੈ, ਤਾਲੀਮਾਤ ਕੀ ਨੇ ਇਸਲਾਮ ਦੀਆਂ? ਹੁਣ ਮਤਲਬ ਕੈਸਰ ਨੂੰ ਮੈਂ ਦੱਸਾਂ? ਅੱਦ ਹੁੰਦੀ ਹੈ ਯਾਰ, ਜਿਹੜਾ ਬੋਲਦਾ ਇੱਕ ਦੂਜੇ ਦੇ ਅਕਾਬਰੀਨ ਦੇ ਉੱਤੇ ਜੁੱਤੀ ਰੱਖ ਕੇ ਸਿਰ ਉੱਤੇ ਰੱਖੋ ਜਾਂ ਕਾਰਟੂਨ ਬਣਾਓ, ਉਹ ਪਿਆਂਦਾ ਕਿ ਕੀ ਤਾਲੀਮਾਤ ਨੇ, ਉਹ ਮੇਰੇ ਕੋਲ ਪੁੱਛ ਰਿਹਾ ਆਵੇ। ਅਸੀਂ ਤਾਂ ਉਹਨਾਂ ਨੂੰ ਮੰਨਦੇ ਨਹੀਂ ਨਾ, ਤੇ ਤੁਸੀਂ ਜਿਹਨੂੰ ਨਾ ਮੰਨੋ ਮੰਨੋ ਜਾਂ ਨਾ ਮੰਨੋ, ਇਹ ਕੋਈ ਐਗਰੀ ਕਰਦੇ ਹੋ ਕਿਸੇ ਮਦਦ ਦੀ ਤਾਲੀਮਾਤ ਨਹੀਂ? ਕਿਆ ਇਸਲਾਮ ਦੀ ਤਾਲੀਮ ਹੈ? ਮੈਂ ਕਹਿ ਰਿਹਾ ਕਿ ਜੋ ਕੁਝ ਕਾਲੂ ਨੇ ਕਿਹਾ, ਕਿਆ ਤੁਸੀਂ ਉਸ ਤੋਂ ਐਗਰੀ ਕਰਦੇ ਹੋ ਜਾਂ ਉਹ ਕੋਈ ਉਸਨੇ ਕੋਈ ਸ਼ਰਤ? ਭਾਈ ਮੈਂ ਮਨ ਤੇ ਸਮਝ ਨਹੀਂ ਹੁੰਦੀ, ਮਤਲਬ ਮਲਕ ਕੈਸਰ ਕੀ ਲੱਗਦਾ ਮੇਰੇ ਕੋਲ ਪੁੱਛਣੇ ਦਾ, ਉਹਦੀ ਹੈਸੀਅਤ ਕੀ ਹੈ? ਪਹਿਲਾਂ ਤਾਂ ਆਪਣੀ ਭਾਈ ਸਮਝ ਲਓ, ਛੋਟਾ ਭਾਈ। ਨਹੀਂ ਭਾਈ ਮੈਂ ਜਿਹੜੀ ਹੁੰਦੇ ਨਾ ਗਾਲੀ ਗਲੋਚ ਕਰਨ ਵਾਲੇ ਕਾਬਰੀਨ ਦੇ ਉੱਤੇ, ਔਰ
ਇਹਨਾਂ ਬੜੀ ਸ਼ਰਮੀ ਹੈ ਕੱਲ ਯੇ ਕਹਿ ਰਹੇ ਥੇ ਕਿ 40,000 ਜਮਾਤ ਲੇਕਰ ਬੰਦੇ ਭਰਤੀ ਕਰਤੀ ਹੈ ਐਮ ਦੀ ਜਮਾਤ ਮੇ ਨੰਬਰ 1 ਔਰ ਨੰਬਰ 2 ਮੈਨੇ ਯੇ ਪੁੱਛਣਾ ਥਾ ਵੋ ਕਹਿ ਰਹੇ 40,000 ਪਾਉਂਡ ਨਾ ਵਿੱਚ 40,000 ਰੁਪਏ ਵਿੱਚ 40,000 ਡਾਲਰ ਬੜੀ ਜਮਾਤ ਕੋਲ ਪੈਸਾ ਯਾਰ ਅੱਲਾ ਦੀ ਕਸਮ ਨਹੀਂ ਇਹ ਬਾਤ ਮੈਂ ਕਹਿ ਚੁੱਕਾ ਪਹਿਲੀ ਬਾਤ ਖਤਮ ਇਹ ਗਲਤ ਬਾਤ ਹੈ ਐਸੀ ਕੋਈ ਬਾਤ ਕਿਉਂਕਿ ਮੇਰੇ ਤੇ ਪੰਜਾਬ ਰਿਸ਼ਤੇਦਾਰ ਨੇ ਮੈਂ ਉਹਨਾਂ ਨੂੰ 40,000 ਦੇਣਾ ਬੈਤਾਂ ਕਰਾ ਕੇ ਫਿਰ ਵਾਪਸ ਉਹਨਾਂ ਵੱਧੋ ਵੱਧ ਕਰ ਲੈਣਾ ਉਹਨਾਂ ਨਾਲ ਨਹੀਂ ਨਹੀਂ ਇਹ ਐਸੀ ਬਾਤ ਮੈਂ ਕਦੀ ਨਹੀਂ ਸੁਣੀ ਨਾ ਕਦੀ ਐਸਾ ਹੋਇਆ ਅਲਬਤਾ ਦਸਖਤ ਵਗੈਰਾ ਕਰਾ ਕੇ ਚਾਹ ਪਿਲਾ ਕੇ ਦਸਖਤ ਕਰਾ ਕੇ ਕਹਿ ਦਈਦਾ ਜੀ ਹਮਾਰੇ ਇਤਨੇ ਅਮਦੀ ਹੋ ਗਏ ਇਹ ਤਾਂ ਹਮ ਸਵੀਡਨ ਮੇਂ ਵੀ ਕਰਤੇ ਰਹੇ ਕਿਉਂਕਿ ਮਿਰਜ਼ਾ ਤਾਹਿਰ ਸਾਹਿਬ ਕਾ ਬੜਾ ਪ੍ਰੈਸ਼ਰ ਥਾ ਕਿ ਹੋਰ ਬਣਾਓ ਐਮ ਦੀ ਬਣਾਓ ਤੋ ਫਿਰ ਯਹੀ ਤਰੀਕਾ ਥਾ ਇਹ ਕੰਮ ਹੋਤਾ ਰਿਹਾ ਅਲਬਤਾ 40,000 ਦੇ ਕੇ ਕਦੀ ਨਹੀਂ ਕੀਆ ਇਹ ਮੌਲਵੀ ਸਾਹਿਬ ਇਸ ਗੱਲ ਕੀਤੀ ਤੁਹਾਡਾ ਤੁਹਾਡੇ ਰਿਸ਼ਤੇਦਾਰ ਕਾਫੀ ਜ਼ਿਆਦਾ ਨੇ ਜਿਹੜੇ ਸ਼ਾਇਦ ਮੇਰੇ ਸਮਝਣ 'ਚ ਤਾਂ ਨਹੀਂ ਗਲਤੀ ਲੱਗੀ ਕਿ ਉਹ ਯਾਨੀ ਗੈਰ ਆਮਦੀ ਨੇ ਆਮਦੀ ਨਹੀਂ ਹੈ ਹਾਂਜੀ ਵੈਸੇ ਮੌਲੀ ਸਾਹਿਬ ਬਾਤ ਮੇਰੇ ਨਾਲ ਵੀ ਖਤਰਨਾਕ ਹੈ ਨਾ ਉਸਨੇ ਬੀਚ ਮੇ ਐਫਬੀਆਈ ਕੋ ਇਨਵੋਲਵ ਕੀਆ ਹੈ ਬਹੁਤ ਖਤਰਨਾਕ ਬਾਤ ਕੀ ਉਹ ਤਾਇਰ ਖਾਨ ਕਾਸਰ ਕਿਸ ਵਾਰ ਬਹੁਤ ਖਤਰਨਾਕ ਬਾਤ ਆਪ ਨਹੀਂ ਨਾ ਜਾਣਦੇ ਇਸ ਬਾਤ ਕੋ ਜੋ ਉਸਨੇ ਇਲਜ਼ਾਮ ਲਗਾਇਆ ਹੈ ਨਾ ਮੈਨੂੰ ਨਹੀਂ ਪਤਾ ਅੱਲਾ ਹੀ ਖੈਰ ਕਰੇ ਅੱਲਾ ਹੀ ਖੈਰ ਕਰੇ ਮਜ਼ਾਕ ਨਹੀਂ ਕਰ ਰਹਾ ਉਹ ਤੇ ਤਾਰਕ ਚੌਹਾਨ ਸਾਹਿਬ ਕੀ ਪਿਆਉਂਦੇ ਨੇ ਨਹੀਂ ਉਹ ਬਾਤ ਤਾਂ ਆਪਕੀ ਠੀਕ ਹੈ ਲੇਕਿਨ ਇਹ ਬਾਤ ਉਸਨੇ ਇਤਨੀ ਖਤਰਨਾਕ ਕਰ ਦੀ ਹੈ ਕਿ ਆਪ ਇਸਕੇ ਕੰਸੀਕਵੈਂਸਿਸ ਸੋਚ ਵੀ ਨਹੀਂ ਸਕਦੇ ਕਿਸ ਦੇ ਕੰਸੀਕਵੈਂਸਿਸ ਜੋ ਤਾਇਰ ਖਾਨ ਨੇ ਬਾਤ ਕੀ ਕਿ ਮੇਰੇ ਕੋ ਅਮੀਰ ਜਮਾਤ ਨੇ ਕਿਹਾ ਮੇਰੇ ਕੋ ਅਮੀਰ ਜਮਾਤ ਨੇ ਕਿਹਾ ਕਿ ਆਪਨੇ ਉਨ ਬੰਦੋ ਕੀ ਰਿਪੋਰਟ ਗੌਰਮੈਂਟ ਕੋ ਕਿਉਂ ਨਹੀਂ ਕੀ ਗੌਰਮੈਂਟ ਕੀ ਏਜੰਸੀ ਕਾ ਨਾਮ ਦੀਆ ਕਿਨ ਬੰਦੋ ਕੀ ਜਿਨਕੋ ਆਪਨੇ ਐਮ ਡੀ ਬਣਾਇਆ ਔਰ ਵੋ ਫਿਰ ਕਿ ਬਾਗ ਬੁੱਕ ਗਏ ਹੋਗੇ ਤੋ ਕਹਤਾ ਮੈਨੇ ਜਮਾਤ ਅਮੀਰ ਕੋ ਬਤਾਇਆ ਆਪਕੋ ਬਤਾਇਆ ਕਿ ਅਭੀ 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 ਮੇਰੇ ਖਾਨਦਾਨ ਕੇ ਦਾਦੀ ਮਾਰਾ ਗਿਆ ਮਸਜਿਦ ਮੇ ਮੁਰੱਬੀਆਂ ਸਾਰੇ ਬੈਠੇ ਹੋਏ ਥੇ ਮੈਨੇ ਵਹਾਂ ਪੇ ਯੇ ਐਲਾਨ ਕੀਆ ਕਿ ਐਮਦੀ ਸਬਸੇ ਖਰਾਬ ਹੋ ਗਈ ਸਬਸੇ ਬਾਖਲਾਕ ਲੋਕ ਇਸਮਾਇਲੀ ਹੈ ਮੇਰੇ ਦੋਸਤ ਹੀ ਹੈ ਸਰਾਗਾ ਖਾਨ ਮੇਰੇ ਘਰ ਮੇ ਆਏ ਥੇ ਵੋ ਮੇਰੇ ਨਾਨਾ ਕੇ ਦੋਸਤ ਥੇ ਅਭੀ ਉਨਕਾ ਕਾ ਝੂਠੇ ਝੂਠੇ ਹੀ ਬੋਲਤੇ ਵੋ ਐਮਦੀ ਝੂਠ ਬੋਲਤੇ ਅੱਛਾ ਨਹੀਂ ਨਹੀਂ ਸੁਣੋ ਸੁਣੋ ਫਿਰ ਜੋ ਕਹਾਂ ਤੱਕ ਸੁਣੇਂਗੇ ਸੁਣੇਂਗੇ ਮੋਹ ਤਾਹਿਰ ਸਾਹਿਬ ਆਪਕੇ ਖਾਨਦਾਨ ਸਬਸੇ ਆਲੀ ਸ਼ਾਨ ਖਾਨਦਾਨ ਬਿਲਕੁਲ ਅਭੀ ਹੈ ਅਭੀ ਵੀ ਹੈ ਔਰ ਅਭੀ ਵੀ ਹੈ ਆਪਣੇ ਖਿਲਾਫ ਲੋਕ ਹੈ ਰਿਕਾਰਡ ਕਰੋ ਲੈ ਜਾਓ ਖਲੀਫਾ ਕੇ
کہ فلاں فلاں کو آپ نے ایف بی آئی کے حوالے کیوں نہیں کیا؟ میں نے کہا ایف بی آئی کے حوالے کروں گی تو ساری دنیا میں آپ کی اسائلے میں بند ہو جائیں گی. $40,000 آپ نے لیے لوگوں سے لیٹر دیے. جعلی ایم ڈی بنا ہے, امریکہ بھرا ہوا ہے, انگلینڈ بھرا ہوا ہے. آپ پچھلے گن نہیں, تم گن ہے, تم گن دو. میرے میں گن نہیں ہے, میرے میں گن ہو جا تو میں ڈائریکٹر جنرل ہائی وے تھا, موٹر وے کا آفیسر ہوں. نہیں, گن تم میں ہے, تم لہریوں میں گن ہے. آپ گندے لوگ ہیں, آپ کچھ بھی نہیں ہے. خان صاحب آج کے بعد کچھ بھی نہیں. اچھا بات یہ ہے, یہ امن نذیر صاحب, یہ ریٹائر خان صاحب جو ہے نا, یہ ایک رائل فیملی سے تعلق رکھتے ہیں. یہ جماعت احمدیہ کو کہہ رہے ہیں کہ یہ جھوٹے لوگ ہیں, ان سے جو اسماعیلی ہیں نا ان کے اخلاق بہتر ہو چکے ہیں. اور کہہ رہے تھے کہ یہ جو, حالانکہ وہ خود صاحب الہام ہیں, وہ کہتے ہیں کہ مجھے سچی خوابیں آتی ہیں, اللہ تعالیٰ مجھ سے کلام بھی کرتا ہے, اور بزرگ ہیں, محکمہ ہائی وے میں ملازم تھے, اور ان کی جو آڈیو, اس میں اور کیا فیکٹس تھے یار, 40,000. وہ تو میرا خیال ہے طارق صاحب نے اس کو ڈینائی کر دیا ہے, لیکن 40,000 میں اگر لیٹر مل جائے یار, یہ تو بڑا منافع بخش کام ہے. نہیں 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 نہیں, بات یہ ہوئی ہے, $40,000 لے کے جماعت ان کو نیشنلٹیز لے کے دیتی ہے. نہیں نہیں, نیشنلٹی سوال ہی پیدا نہیں ہوتا. نیشنلٹی, او بھائی اس کو روکو, وہ نام لے رہا ہے گورنمنٹ کی سب سے بڑی ایجنسی کا, جس کے جاسوس پوری دنیا میں بیٹھے ہیں. جو اس کے مسائل تھے نا, اصل میں ساری, وہ طاہر خان صاحب دوبارہ بھی آئیں گے, وہ کہیں چلے نہیں جاتے, وہ کچھ وقفے کے بعد آ جاتے ہیں. وہ آپ کو بتائیں گے, وہ ان کو کسی نے تنگ کیا ہوگا تو اس کا, وہ کہہ رہے ہیں کہ ان کا آپ نے کیوں نہیں بتایا کسی ایجنسی کو کہ یہ انہوں نے آپ کو اگر کوئی دھمکی وغیرہ دی ہے تو یہ بات ہو رہی تھی. وہ دوبارہ آ جائیں گے, وہ آپ کو کنفرم کر دیں گے, زیادہ جمپ کرنے کی ضرورت کوئی نہیں. نہیں, ویسے جو وہ کہہ رہے ہیں کہ احمدی سب سے زیادہ بد اخلاق ہیں, جھوٹے ہیں, مفاد پرست ہیں, بلیک میلر ہیں, یہ بات ٹھیک ہے. واہ, یہ تو ان کا اپنا تجربہ ہے, انہوں نے بیان کیا. میں تو کسی ان کی تو ساری زندگی احمدیت میں گزر گئی ہے, تجربہ ان کا یہی ذاتی سٹیٹمنٹ ہے. میں تو اپنی ذات کا ذمہ دار ہوں. نہیں, ان کی ساری زندگی جس جماعت میں گزری ہے اس کے بارے میں یہ گواہی ہے ان کی. رسکانی بھائی, اب سمجھ آ گئی آپ کو؟ آپ نے پلے نہیں کرنے دیا, میں نے کہا سننے دیجیے. علی دوبارہ پلے کر دو, وہ میرے خیال بات اتنی ہے جتنی پلے اس میں.
इसके आगे पीर साहब कोई खास बात नहीं है। ठीक है, पहले हुसैनी ने ब्रॉड बंद कर जी, इतना तो वो भी डर गए ना एजेंसी का नाम सुन के, उन्होंने ब्रॉड बंद करके निकलने वाली की थी। हमें तो पता है ना हम यहाँ रहते हैं, लेकिन आमिर वो जो बंदा है ना जो हकीकत जो तायर है वो कोई दीवाना लगता है, कोई सही आदमी नहीं है वो भाई। वो कहता है मैंने 200 बंदों की बैत करवाई है, उसमें से 20 उफाज हैं। मुझे नहीं, ने अपने आप को ओवर एस्टिमेट करने के लिए इस तरह की बातें की हैं, लेकिन जो बात उसने जमात अहमदिया के बारे में कही है अपने सारे ज़िंदगी के तजर्बे से, वो ये है कि सबसे ज़्यादा बद अखलाक ये है, झूठ बोल लोगों को ब्लैकमेल करते हैं, ये उसने कहा है मेरा ज़िंदगी का तजर्बा है। फिर साहब आपको दूसरी आईडी को क्या हुआ? एक और वीडियो चलवाता हूँ मैं अली भाई से, अगर वो चला रहे हैं। वो जो है ब्लॉक कराया अफजल खान के चमचों ने। कितने दिनों के लिए? वैसे पीस शायद 24 घंटे के लिए। अच्छा अच्छा, लेकिन तो ऐसे मुझे आ रहा है। आपके आपके नजर में कोई ऐसा बंदा गुजरा है जिससे आप बातचीत कर सकते हैं मर्जियों में? कोई भी नहीं, लेकिन इससे जो बातें करते हैं वो डेंजरस। पीर साहब आपको कह रहा हूँ जी, क्या कल जो शातमियत की है वो कालू ने, उसके ऊपर क्या पर्दा डालेंगे अभी? उसने जो जो मुझे उसके नहीं मालूम, मैं वही पूछने जा रहा था। रात को आपने लगाई थी, अभी सुना देते हैं, अभी सुना देते हैं आपको। हाँ, वो मैं जो है वो नीम ख्वाब में था, सुबह में बात करना चाहता था आमिर नजीर साहब की बटोर पे, उन्होंने घास नहीं डाली, फिर मैंने किसी और रोड पे कहा, मैंने कहा ये क्या मसला है आमिर नजीर? फिरस्कानी भाई आप घास खाते हैं? फिरस्कानी भाई आप घास खाते हैं जो नहीं डाली इन्होंने? मैंने देखा थोड़ा सा वो गरम है। नहीं आप खाते हैं जो इन्होंने नहीं डाली? अगर डाल देते तो मैं खा लेता। अच्छा, काम तपा हुआ था। फिर असल में बिल्कुल मैंने नहीं सुनी, 2-3 मरतबा का नहीं सुनी, फिर मैं कहीं और चला गया, उनसे पूछा भाई कि ये क्या मसला है आमिर नजीर साहब क्यों गुस्से में है, तो उन्होंने भी कोई खास घास नहीं डाली, सीधे उतार दिया। फिर मैंने अपना ब्रोड खोला, उस पर गुफ्तगू करना चाहता था, उतने में वो हमारे अफजल साहब आए और सीधा मैं बात करना चाहता हूँ। कर लेते ना पीरस कानी भाई, किसको मुझे फोन कर लेते, बता देता क्यों गुस्से में। सबको बुरा बुला कह रहे थे ना, हम लोग को भी तो कह रहे थे भाई, मुझे फोन कर लेते, मैं बता देता गुस्से में क्यों थे। मैंने सोचा अभी थोड़ा छोड़ दो, कहीं और पता कर लेता हूँ। तो बाद में पता पड़ा कि फिर वो बात वो जो मैं करना चाहता था वो पूरी नहीं हुई। नहीं साहब, मैंने आगे फोन किया अमर भाई को, बड़े गुस्से में थे, मुझे नहीं पता, एक ब्राड पे इधर बैठे हुए हैं तो एक यहीं और, पता चला कि शायद आपकी ब्राड पे थे। हैं एक मिनट अपना कैसा भाई चलाता हूँ, तो मुझे कहते हैं हाँ भाई अली क्यों फोन मारा है, क्यों भोगे भगे लग रहा कि गर्म हो ने अपना अमर भाई। यही मैं पूछने के लिए ब्रॉड खोला था अपना कि पूछ लूं, लेकिन वो शेख अफजल साहब आ गए वो, और वो गालियां देना शुरू कर दिए, आसकानी जो है वो कादियानी है। और मैं जानता हूं कैसर भाई थोड़ी देर बाद में चलाना मैं वीडियो, शोर बढ़ाए थे, आमिर नजीर साहब कादियानी है और आसकानी जो है वो खबीस है, खबीस का बच्चा है, पता नहीं क्या है, ये शुरू हो गया तो मुझे आ गया गुस्सा। तहदीदे ने कहा का फतवा फिर तो नहीं लगा? नहीं, मुझे गुस्सा आ गया, फिर मैं उसके ऊपर दौड़ पड़ा, फिर साथियों ने रिपोर्टें शुरू कर दी।
आमिर भाई आपके पास दो फोन है, हाँ हाँ आपको भेजूं? ओके जी, अल्लाह मान, गुड नाइट इंशाल्लाह, सुबह पुराना नंबर पे भेजें, पुराना नंबर जो इटली का है ना। तस्वीर बताया करें कौन सी लगी हुई है उस पे, मौलवी नईम को बताया, नीली शर्ट वाली लगी, कौन सी लगी है? नीले रंग की तस्वीर है, सफेद शर्ट पहनी हुई है इन्होंने, जगह बांध के खलता है बाबा, कुकड़ू एंडिंग का मोड़ा कर के, कुकड़ू कुड़ू आ गए, कुकड़ू कुड़ू को छुपते हैं उसके पास याद है। अस्सलाम वालेकुम। वालेकुम अस्सलाम व रहमतुल्लाह। वालेकुम सलाम भाई, यार वीडियो चला, कैडी वीडियो चलावनी है दसो, ਜਿਹੜੀ ਕਲਾਇੰਟ ਆ ਜਾਣਾ ਨਾ ਉਨੀ ਦੇਰ ਨੂੰ ਮਲਕ ਸਾਹਿਬ, ਨਹੀਂ ਨਹੀਂ ਕਲਾਇੰਟ ਕੋਈ ਨਹੀਂ, ਕੰਮ ਜਿਹੜਾ ਖਤਮ ਕਰ ਦਿੱਤਾ ਬਸ। ਅੱਛਾ ਚਲੋ ਮੈਂ ਵੀਡੀਓ ਤੁਹਾਨੂੰ ਦੁਬਾਰਾ ਭੇਜ ਦਿੰਦਾ ਵਾ, ਆ ਦੁਬਾਰਾ ਭੇਜ ਦਿਓ ਤੁਸੀਂ ਪਹਿਲੇ ਪਰ ਜਿਹੜੀ ਕਿ ਚਲਾਈ ਹੈ ਅੱਲੀ, ਮੈਨੂੰ WhatsApp ਤੇ ਭੇਜ, ਮੈਂ ਇਹਨੂੰ ਅਪਲੋਡ ਕਰਾਂ। ਹਾਂ ਜੀ ਮੈਂ ਤੁਹਾਨੂੰ ਦੋਨੋਂ ਭੇਜ ਦਿੰਦਾ, ਸਾਰੀਆਂ ਭੇਜ ਦਿੰਦਾ, ਬੜੀਆਂ ਤਾਰੀਫਾਂ ਕਰ ਰਹੇ ਨੇ ਮੇਰੇ ਕੋਲ। ਇਸ ਤੋਂ ਬਾਅਦ ਇੱਕ ਹੋਰ ਵੀ ਹੈ ਟਿੱਲੂ ਵਾਲੀ, ਆਏ ਹਾਏ ਹਾਏ ਉਹ ਬੜੀ ਟਾਇਰਡ ਵੀਡੀਓ ਹੈ ਜੀ, ਢਿੱਲੋ ਲਿਵੀ ਹੈ ਤਾਂ ਸਲੀਮ ਮੀਰ ਦੀ ਪਈ ਉਹ ਮੈਂ ਤੁਹਾਨੂੰ ਭੇਜਦਾ ਡਾਊਨਲੋਡ ਕਰ, ਉਹਨੂੰ ਵੀ ਚੜ੍ਹਨਾ ਹੈ। ਬਰਾਡ ਤੇ ਟਾਈਮ ਮਿਲਦਾ ਤੇ ਵੀਡੀਓ ਕੀ ਅਪਲੋਡ ਕਰਨੀ ਹੁੰਦੀ ਹੈ, ਜਿਸ ਵੇਲੇ ਵੇਖੋ ਬਰਾਡ, ਜਿਸ ਵੇਲੇ ਵਾਲਾ ਬਰਾਡ ਦਾ ਕੰਮ ਇਹ ਜਾ ਪਿਆ ਮੋ ਭਾਈ, ਮਤਾਲਿਆ ਵੀ ਰਹਿ ਗਿਆ ਆ ਕੇ, ਮਤਾਲਿਆ ਤੇ WhatsApp ਤੇ ਹੁੰਦੇ ਆ ਨਾਲ, ਪੜ੍ਹ ਲੈਂਦੇ ਆ ਕੋਈ ਨਾ ਕੋਈ ਕਿਤਾਬ ਖੋਲ ਕੇ, ਇੱਥੇ ਕੰਮ ਵੀ ਰਹਿ ਗਿਆ। ਸੋਰੀ ਯਾਰ ਮੈਂ ਸਾਥ ਸਾਥ ਕੰਮ ਕਰ ਰਹਾ ਹੂੰ, ਇਸ ਲਈ ਆਪਕੀ ਬਾਤ ਦਰਮਿਆਨ ਮੈਂ ਹੀ ਆਨੰਦ ਵੀ ਸੇ ਬਾਤ ਕਰ ਰਹੇ ਥੇ। ਹਮ ਤੋ ਕੋਲ ਅਲੀ ਕੇ ਗੁਲਾਮ ਹੈ, ਮੈਂ ਗੁਲਾਮ ਅਲੀ ਸੇ ਬਾਤ, ਹਮ ਮੁਹੰਮਦ ਸ਼ਰਫ ਕੇ ਔਰ ਅਬੂਬਕਰ ਸਿੱਦੀਕ ਕੇ ਗੁਲਾਮ ਹੈ, ਅਲੀ ਕੇ ਗੁਲਾਮ ਨਹੀਂ, ਸੱਲੱਲਾਹੁ ਅਲੈਹਿ ਵਸੱਲਮ ਨੇ ਇਹ ਕਹਾ, ਕਿਆ ਨਾਮ ਹੈ ਮੇਰਾ ਤੇ ਮੈਂ ਵਾਲੀ ਬਿਨ ਬਾਬੂ, ਅਗਰ ਨਹੀਂ ਕਹਾ ਝੂਠ ਹੈ, ਆਪਕੀ ਆਦਤ ਬਣ ਚੁਕੀ ਹੈ, ਕਿਸੇ ਸਿਖਾਇਆ ਇਹ ਹੈ ਕਿ ਸ਼ਹਿਰ ਮੇ ਜਾਣਾ, ਇਹ ਮਿਰਜ਼ਾ ਸ਼ਾਹਰ ਦੇ ਇਸ ਇਸ ਹਾਲ ਲਗਾ ਕੇ ਜਾ, ਇਸ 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 ਹਦੀ ਇਸ ਇਸ ਸਿਖਾ, ਇਸ ਹਜ਼ਰਤ ਖਲੀਫਾ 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 ਜਾਤੇ ਹੈ, ਆਪ ਖਤਮ ਹੋ ਤੋ ਮੈਂ ਆਪਕੋ ਡੋਰ ਦੇਖੇ